हेलो दोस्तों, आप लोगों का स्वागत है मेरा चैनल टेक्निकल प्लम्बर में। तो दोस्तों, आज आप लोग ये फ्लैक्स देख के समझ गए होंगे कि आज मैं कौन सा वीडियो बनाने वाला हूँ और कौन सा आप लोगों के सामने ले आने वाला हूँ। तो दोस्तों, फिनोलेक्स कंपनी की मीटिंग थी और उसका वीडियो मैंने शूट किया है, तो आप लोगों के लिए वो वीडियो डाल दूँगा जो कि उसके अंदर बहुत सारी जानकारी आप लोगों को मिलेगी। तो अभी शुरू करते हैं, तो चलो वीडियो को देखो आप लास्ट तक जरूर देखना। तो उनके टेक्नीशियन अभी हम लोगों को कुछ समझा रहे हैं, तो अभी हम लोग उसका वीडियो देखते हैं। तो उनसे जो भी जो जानकारी मिलेगी, तो आप लोग उस जानकारी को देखो। और भी हुंदी है, सारा कुछ हुंदी है, लेकिन साडा पर्पस मीटिंग दा नहीं हुंदा। साडा पर्पस ये हैगा कि आपा बैठिए, 10 मिनट गल्ला बात करिए, चार दूर मतलब काम कोम तो चलते ही रहते हैं सर, पर इतने 10 मिनट बैठे तो हूँ शांत है मन, काम तो भी क्लियर हो गया। ये चीज हुंदी है, असीं इहनां नूं कह सकदे दुपहरे, कहते दुपहरे नहीं, दोपहरे एक्चुअली सारे बंदे काम से होंगे है अपने अपना। हूँ 5 बजे काम ऑफ हो गया, तुम फ्री हो, कितने जाना नहीं है, बहुत अच्छा लगता है। एक आओ सर, देखो सर, गोपाल जी तुम कुछ बोलो। नहीं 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 नहीं, तुम भी धन्यवाद करो सर, अपने कहते आए सर, साथी है अपने सारे का। एक बार आए इन्हों तो कोई पटे ना, कोई चार गल्ला करी मैं इन्हों बुलाए सर। नहीं नहीं, बढ़िया सर, कोई गल करनी है कर सकते हैं सर, आप कोई ऐसी गल फिर लेक्स बारे सारे जान रही लगा रहे हो सारे, बड़ी अच्छी गल है सर। अपना जिहड़ा सर्कल है ना सर, वो पूरा ही टाइम हुंदा है। जे अगर अपना माल कोई भी, देखो कंपनी कोई भी कंपनी है, चाहे वो पाइप दी है, चाहे किसी भी प्रोडक्ट दी है, अगर वो कंपनी माल बनाती है तो साढ़े डिस्ट्रीब्यूटर साहब आज देखो आए हैं, गणेश ट्रेडिंग कंपनी मलोड़ तो इधर एरिए यही माल देंगे दे, देवराज बाबू जी एक बहुत स्लैब आता है। ये समा कटते हैं सर, हर मीटिंग दे विच, हर मीटिंग पहुँचते हैं, बहुत समा हो गया उन्होंने काम करते हुए, लेकिन एक सिस्टम है कि अगर आप अज बैठे हैं 10 मिनट तो उन्होंने भी प्रेजेंस बहुत ज़्यादा जरूरी है साढ़े वास्ते। उस तो बाद साढ़े रामा पाइप स्टोर गोपाल जी तुम जानते ही हो, अगर कंपनी माल बनाती है तो डिस्ट्रीब्यूटर जोड़े है उन्होंने अगे साढ़े डीलरस नूं दिंदे है, फिर उस तो बाद तुसी उन्हों लगा दें हो, तो साडा जिहड़ा सर्कल है वह पूरा हो जाता है सर। अदरवाइज इहदे विच कोई ना कोई कड़ी जे टुट गई, जे डिस्ट्रीब्यूटर नहीं है, डीलर भी नहीं है, तो एंड यूजर को किवें पहुंचेगा माल। तो इस करके साढ़े अथोराइज डीलर है जी रामा पाइप स्टोर गोपाल जी, और बड़े मेहनती है, बड़े हिम्मती बंदे हैगे है, भी इन्ना कंपीटिशन होने के बावजूद भी लड़ाई करते हैं और सानू भी प्रेरित करते हैं भी नहीं यार कोई चक्कर नहीं, मैनू 2% घट बजे कोई गल नहीं, मेरे किसी भी भरा नूं कोई दिक्कत नहीं आनी चाहिए, और वधिया माल जिहड़ा है कोठी दे विच लगना चाहिए। ब्रांड के नाल हमेशा, ब्रांड आपां किहनूं कहिंदे आ सर, ब्रांड की चीज़ है, ब्रांड की हुंदा है, ब्रांड है गया भी नाम है, ब्रांड मतलब एक नाम हुंदा सर, चाहे वह किसी भी चीज़ का। हुण तुसीं सारे इतने आए हो, मान लो कोई बाइक पर भी आए है, कोई कार से भी आया होगा मेरा भरा, तो वो बाइक है अंदाजा, तुम कि बाइक पर दसो कि बाइक पर प्लैटिना आए है, बजाज। हूँ बजाज एक नेम है, एक ब्रांड है सर, मैं पता लग गया भी बजाज की बाइक होंगी है, सब तो ज़्यादा आपको पता चल जाता। उस तरह फिनोलेक्स है, अगर तुम फिनोलेक्स की गल करते हो किसी नाल भी, किसी भी कस्टमर ना गल करते हो, असं फिनोलेक्स पाइप लगाने या फिनोलेक्स पाइप तुम रामा पाइप स्टोर तो मिलती है, तो यह एक ब्रांड है सर, जिस तरह तुम करते हो। ब्रांड का बड़ा फर्क होंगे सर, उस तरह ही ब्रांड अमेज बन जाती है। रामा पाइप स्टोर को ले तो अड़े को ले कोई भी चीज़ है ब्रांडेड ही मिलेगी, क्यों रमन? उसका कारण यही है सर, सिस्टम ही यही है, उहदे च मार्जिन चाहे घट हुंदा है कोई दिक्कत वाली गल नहीं, लेकिन उहदे नाल अपनी सैटिस्फैक्शन पूरी है कि अगर आप जिहड़ा भी प्रोडक्ट आप लगा रहे हैं वह बहुत वधिया है, अपने अगे कस्टमर नूं कोई दिक्कत नहीं आनी,
ਤੁਸੀਂ ਵੀ ਨਿਸ਼ਚਿੰਤ ਹੋ ਜਾਂਦੇ ਹੋ ਕਿ ਅਗਰ ਮੈਂ ਫਿਨੋਲੈਕਸ ਲਗਾਤਾ ਤਾਂ ਬਸ ਫਾਈਨਲ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਇੱਕਾ ਦੁੱਕਾ ਦੇਖੋ ਅਗਰ ਪ੍ਰੋਬਲਮ ਨਾ ਦੇ ਬਰਾਬਰ ਹੈ, ਮੰਨ ਲਓ 1% ਪ੍ਰੋਬਲਮ ਆਈ ਹੈ, ਉਹ ਨਾ ਦੇ ਬਰਾਬਰ ਹੁੰਦੀ ਹੈ। ਪਰ ਸੈਟਿਸਫੈਕਸ਼ਨ ਆਪਣੇ ਮਨ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਨਾਲ ਆਪਾਂ ਸੰਤੁਸ਼ਟ ਹੋ ਜਾਂਦੇ ਹਾਂ ਕਿ ਆਪਾਂ ਜਿੰਨੇ ਪੈਸੇ ਖਰਚੇ ਹੈ ਉਹਨੇ ਪੈਸੇ ਦਾ ਆਪਾਂ ਨੂੰ ਸਮਾਨ ਮਿਲ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਬ੍ਰਾਂਡ ਅੰਬੈਸਡਰ ਰਾਮਾ ਫਾਈਵ ਸਟਾਰ ਗੋਪਾਲ ਜੀ, ਹਰ ਸਾਲ ਇਹਨਾਂ ਨੇ ਇੱਕ ਮੀਟਿੰਗ ਫਿਨੋਲੈਕਸ ਦੀ ਕਰਵਾਉਣੀ ਹੀ ਕਰਵਾਉਣੀ ਹੈ। ਇਹਨਾਂ ਦਾ ਮੇਰੇ ਖਿਆਲ ਨਾਲ ਆਪਾਂ ਚੌਥੀ ਪੰਜਵੀਂ ਮੀਟਿੰਗ ਕਰਦੇ ਸਰ, ਮੇਰੇ ਖਿਆਲ ਨਾਲ ਫਾਜ਼ਿਲਕਾ ਦੇ ਵਿੱਚ ਸ਼ਾਇਦ ਹੀ ਕੋਈ ਸਰ, ਆਪਾਂ ਕਿਸੇ ਨੂੰ ਆਉਂਦਾ ਵੀ ਨਹੀਂ ਆਉਣਾ। ਗਣੇਸ਼ ਟ੍ਰੇਡਿੰਗ ਕੰਪਨੀ ਤੋਂ ਮਿਸਟਰ ਸੰਜੀਵ ਜੀ, ਕੰਪਨੀ ਦਾ ਮਾਲ ਆਉਂਦਾ ਨਾ ਜੀ, ਕੰਪਨੀ ਦੇ ਥਰੂ ਆਉਂਦਾ ਜਿਹੜਾ, ਮਤਲਬ ਸਮਝੋ ਤੁਸੀਂ, ਉਹ ਰਾਮਾ ਪਾਈਪ ਨੂੰ ਹੀ ਆਉਂਦਾ ਜੀ। ਬਾਕੀ ਤਾਂ ਦੇਖੋ ਹੁਣ ਬਾਜ਼ਾਰ ਦੇ ਵਿੱਚ ਪਤਾ ਨਹੀਂ ਅਗਲਾ ਕੀ ਕਰਦਾ ਕੀ ਨਹੀਂ ਕਰਦਾ ਗਾ। ਜਿਹੜਾ ਮਤਲਬ ਮਾਲ ਸਾਡੇ ਕੋਲ ਹੋਰ ਕਿਸੇ ਨੂੰ ਫਿਨੋਲੈਕਸ ਦਾ ਮਾਲ ਇੱਕ ਸਿੰਗਲ ਪਾਈਪ ਵੀ ਨਹੀਂ ਆਉਂਦਾ ਜੀ। ਜੇ ਉਹ ਕਿਤੋਂ ਅਗਲਾ ਲੈਂਦਾ ਤਾਂ ਉਹ ਹੁਣ ਸਾਨੂੰ ਨਹੀਂ ਪਤਾ ਵੀ ਉਹ ਕੀ ਚੀਜ਼ ਹੈ ਅਤੇ ਕੀ ਨਹੀਂ ਹੈਗੀ ਜੀ। ਦੇਖੋ ਅਵੇਲੇਬਿਲਟੀ ਕਿਸੇ ਵੀ ਪ੍ਰੋਡਕਟ ਦੀ ਕੋਈ ਵੀ ਕਿਤੋਂ ਵੀ ਲਿਆ ਸਕਦਾ, ਪੰਜਾਬ ਛੱਡੋ ਬੰਦਾ ਹਰਿਆਣੇ 'ਚ ਵੀ ਜਾ ਸਕਦਾ, ਕਿਉਂਕਿ ਇੰਨਾ ਵੱਡਾ ਦੇਸ਼ ਹੈ ਜੀ ਆਪਣਾ। ਜਿਹਨੇ ਖਰਾਬ ਕਰਨਾ ਹੋਵੇ, ਜਿਹਨੇ ਗੰਦ ਪਾਉਣਾ ਹੋਵੇ, ਦੇਖੋ ਜੇ ਅਗਲਾ ਮਨ 'ਚ ਧਾਰ ਲਏ ਵੀ ਮੈਂ ਗੰਦ ਪਾਉਣਾ ਤਾਂ ਫਿਰ ਤਾਂ ਜਿਹੜੀ ਮਰਜ਼ੀ ਚੀਜ਼ 'ਚ ਗੰਦ ਪਵਾ ਲਓ ਜੀ। ਮੈਂ ਕੰਪਨੀ ਤੋਂ ਹਾਂ ਸਰ, ਮੈਂ ਇੱਕ ਵਰਡ ਬੋਲਣਾ ਚਾਹੁੰਦਾ ਲੇਕਿਨ ਮੈਨੂੰ ਸ਼ੋਭਾ ਨਹੀਂ ਦਿੰਦਾ ਉਹ। ਕੁਛ ਦਿਨ ਪਹਿਲੇ ਲੇਕਿਨ ਮੈਂ ਐਂ ਕਹਿ ਲਓ ਵੀ ਪਿਆਰ ਬਹੁਤ ਆ ਗੋਪਾਲ ਜੀ ਨਾਲ ਮੇਰਾ, ਤਾਂ ਅਸੀਂ ਇਹ ਵਰਡ ਬੋਲ ਰਹੇ ਹਾਂ। ਤੁਸੀਂ ਥੋੜ੍ਹੇ ਦਿਨ ਪਹਿਲੇ ਇੱਕ ਵੀਡੀਓ ਦੇਖੀ ਸੀ ਸਰ, ਉਹ ਸਰਕੂਲੇਟ ਸਾਰਿਆਂ 'ਚ ਹੋਈ ਹੈ ਜੀ, ਹੋਈ ਹੈ ਨਾ ਸਰ, ਉਹ ਸਭ ਟੋਟਲ ਸਰਕੂਲੇਟ ਹੋਈ ਹੈ, ਹਰ ਕਿਸੇ ਨੇ ਦੇਖੀ ਉਹ ਵੀਡੀਓ, ਦੇਖੀ ਹੈ ਨਾ ਵੀਡੀਓ ਸਰ, ਬਿਲਕੁਲ ਸਭ ਨੇ ਦੇਖੀ। ਤੁਸੀਂ ਸਮਝ ਗਏ ਨਾ ਸਰ ਕਿਹੜਾ ਵੀਡੀਓ ਦੇਖੀ ਤੁਸੀਂ, ਉਹ ਵੀਡੀਓ 'ਚ ਕੀ ਚੀਜ਼ ਹੁੰਦੀ ਹੈ ਸਰ, ਉਹ ਇੱਕ ਕੁਆਲਿਟੀ ਨਹੀਂ ਹੈ ਸਰ। ਮੰਨ ਲਓ ਅਗਰ ਆਪਾਂ ਨੂੰ ਕੋਈ ਬੰਦਾ ਇਹ ਕਹਿੰਦਾ ਕਿ ਮੈਨੂੰ ਆਹ ਵਾਲੀ ਪਾਈਪ ਸਰ 10 ਰੁਪਏ ਫੁੱਟ ਮਿਲਦੀ ਹੈ, ਔਰ ਆਪਾਂ ਨੂੰ ਰਾਮਾ ਜੀ ਕਹਿੰਦੇ ਆ, ਗੋਪਾਲ ਜੀ ਕਹਿੰਦੇ ਆ ਵੀ ਮੈਂ ਤਾਂ ਯਾਰ 12 ਰੁਪਏ ਤਾਂ ਮੈਨੂੰ ਆਉਂਦੀ ਹੈ, ਮੈਂ 13 ਰੁਪਏ ਦੀ ਵੇਚਦਾ, 1 ਰੁਪਇਆ ਫੁੱਟ ਕਮਾਉਂਦਾ ਮੈਂ, ਅਤੇ ਉਹ ਕਹਿੰਦਾ ਮੈਨੂੰ 10 ਰੁਪਏ ਫੁੱਟ ਮੇਰੇ ਤੋਂ ਲੈ ਜਾਓ, ਤਾਂ ਕਿਤੇ ਨਾ ਕਿਤੇ ਦਿੱਕਤ ਹੈ। ਦੇਖੋ ਕੰਪਨੀ ਦੇ ਡਾਇਰੈਕਟ ਡਿਸਟ੍ਰੀਬਿਊਟਰ ਗਣੇਸ਼ ਟ੍ਰੇਡਿੰਗ ਕੰਪਨੀ ਮਲੋਟ, ਇਹਨਾਂ ਦਾ ਦੇਖੋ ਮੋਬਾਈਲ ਨੰਬਰ ਸਾਰਾ ਕੁਛ ਇਹਦੇ ਉੱਪਰ ਮੈਂਸ਼ਨ ਹੈ, ਮੋਬਾਈਲ ਨੰਬਰ ਵੀ ਮੈਂਸ਼ਨ ਹੈ, ਔਰ ਇਹ ਸਿਰਫ ਔਰ ਸਿਰਫ ਇਹਨਾਂ ਦਾ ਇੱਕੋ ਹੀ ਡੀਲਰ ਹੈ ਫਾਜ਼ਿਲਕਾ ਦੇ ਵਿੱਚ, ਰਾਮਾ ਪਾਈਪ ਸਟੋਰ ਗੋਪਾਲ ਜੀ। ਸਾਡੇ ਕੰਪਨੀ ਦੇ ਡਾਇਰੈਕਟ ਐਥੋਰਾਈਜ਼ਡ ਹੈ, ਇਹ ਵੀ ਸਾਡੇ ਕੰਪਨੀ ਦੇ ਡਾਇਰੈਕਟ ਐਥੋਰਾਈਜ਼ਡ ਹੈ। ਅਗਰ ਇਹ ਕੋਈ ਮਟੀਰੀਅਲ ਦਿੰਦੇ ਹੈ ਤਾਂ ਮੇਰੇ ਹਿਸਾਬ ਨਾਲ ਅਸੀਂ ਸਾਨੂੰ 2-4 ਮਹੀਨੇ ਹੋ ਗਏ ਗੱਲ ਕਰਦੇ ਉਹਨੂੰ, ਇਹ ਕਹਿੰਦੇ ਦਿਨੇਸ਼ ਜੀ ਮੈਂ 1 ਸਾਲ ਤੱਕ ਤੁਹਾਡੇ ਨਾਲ ਪ੍ਰੋਮਿਸ ਹੈ, ਚਾਹੇ ਮੈਨੂੰ 5 ਰੁਪਈਏ ਵੀ ਨਾ ਬਚਣ ਤੁਹਾਡੀ ਪਾਈਪ 'ਚੋਂ ਮੈਂ ਵੇਚੂਗਾ, 1 ਸਾਲ ਤੱਕ ਪ੍ਰੋਮਿਸ ਹੈ। ਦੇਖੋ ਅਗਲੇ ਨੇ ਵੀ ਆਪਣਾ ਘਰ ਚਲਾਉਣਾ ਅਤੇ, ਲੇਕਿਨ ਬਹੁਤ ਵੱਡੀ ਮੈਂ ਕਹਿੰਦਾ ਇੱਕ ਕਲੈਬ ਦਾ ਵਾਲੀ ਗੱਲ ਹੈ ਵਾਸਤੇ ਸਰ, ਵੀ ਇੱਕ ਸਾਡਾ ਇੱਕ ਪ੍ਰੋਡਕਟ ਇਹ ਇੰਨਾ ਪਿਆਰ ਕਰਦੇ ਆ ਸਾਡੇ ਇੱਕ ਪ੍ਰੋਡਕਟ ਦੇ ਨਾਲ, ਵੀ ਉਹ ਕਹਿੰਦੇ ਵੀ ਇਹ ਪ੍ਰੋਡਕਟ ਘਰ ਘਰ 'ਚ ਲੱਗਣਾ ਚਾਹੀਦਾ ਕਿਉਂਕਿ ਇਹਨਾਂ ਨੂੰ ਇਸ 'ਤੇ ਵਿਸ਼ਵਾਸ ਹੈ, ਪ੍ਰੋਡਕਟ ਅੱਛਾ ਹੈ, ਕੁਆਲਿਟੀ ਅੱਛੀ ਹੈ, ਔਰ ਅਸੀਂ ਸਾਨੂੰ 41 ਸਾਲ ਹੋ ਗਏ ਸਰ ਇਹ ਬਣਾਉਂਦੇ ਨੂੰ, ਐਗਰੀਕਲਚਰ ਪਾਈਪ, SWR ਪਾਈਪ, CPVC ਪਾਈਪ ਤਾਂ ਅਸੀਂ ਚਲੋ ਪਿਛਲੇ 8-10 ਸਾਲਾਂ ਤੋਂ ਬਣਾ ਰਹੇ ਹਾਂ, ਲੇਕਿਨ ਇਹ ਪਾਈਪ ਸਰ ਜਿੰਨੀ ਤੁਸੀਂ ਫਿਟਿੰਗ ਦੇਖ ਰਹੇ ਹੋ, ਈਵਨ ਦੈਨ ਤੁਸੀਂ ਆਹ ਵੀ ਦੇਖੋ ਸਰ, ਇਹਨਾਂ ਨੇ ਮੈਨੂੰ ਕਿਹਾ ਵੀ ਆਹ ਦੇਖੋ ਬਲਬ ਵਗੈਰਾ ਕਿਸੇ ਤੋਂ ਅਵੇਲੇਬਲ ਕਰਾ ਦਿਓ, ਮੈਂ ਕਹਿੰਦਾ ਬਠਿੰਡੇ ਤੋਂ ਵੀ ਨਹੀਂ ਹੁੰਦਾ, ਨਹੀਂ ਹੁੰਦਾ ਜੀ, ਕਿਸੇ ਦੁਕਾਨ 'ਤੇ ਨਹੀਂ ਪਿਆ ਹੋਊਗਾ ਸਰ ਇਹ ਵਾਲਾ ਬਾਲ ਵਾਲਾ। ਕਿੰਨੇ ਇੰਚੀ ਹੈ ਸਰ ਇਹ? ਇਹ 2 ਇੰਚੀ 2 ਇੰਚੀ ਬਾਲ ਵਾਲਾ ਹੈ ਸਰ, ਇਹ ਕਿਸੇ ਦੁਕਾਨ 'ਤੇ ਵੀ ਨਹੀਂ ਪਿਆ ਹੋਊਗਾ ਸਰ। ਡਿਸਟ੍ਰੀਬਿਊਟਰ ਕੋਲ ਤਾਂ ਬਹੁਤ ਔਖਾ ਆਇਆ ਗਿਆ ਵੀ ਅਗਲਾ ਕਹਿੰਦਾ ਦੁਕਾਨਦਾਰ ਕੋਲ ਤਾਂ ਇੱਕ ਤਾਂ ਵੀ ਸਜਾ ਹੋਣਾ ਚਾਹੀਦਾ, ਉਹ ਵੀ ਨਹੀਂ ਹੈ, ਦਿਖਾਣ ਵਾਸਤੇ ਵੀ ਨਹੀਂ ਹੈ ਸਰ। ਇੱਕ ਅੱਧੀ ਛੱਡੋ, ਤਰਸੇਮ ਜੀ ਬੈਠੇ ਹੈ, ਹਾਂ ਮੈਂ ਸਿਰਫ ਡਰਦਾ ਇਹਨਾਂ ਨੂੰ 10 ਲਖਾਉਂਦਾ, ਮੈਨੂੰ ਪਤਾ ਹੈਗਾ ਵੀ ਤਰਸੇਮ ਜੀ ਨੂੰ 10 ਲਖਾਉਣ ਤੋਂ ਬਾਅਦ ਤਾਂ ਪੰਜਾਬ ਆਪੇ ਹੋ ਜਾਂਦੇ ਆ, ਜੋ ਰਿਆਲਿਟੀ ਹੈ। ਮੈਂ ਇਹਨਾਂ ਨੂੰ ਨਾ ਕਹਿੰਦਾ, ਇਹਨਾਂ ਨੂੰ ਹਮੇਸ਼ਾ ਕਹਿੰਦਾ 10 ਪਾਈਪਾਂ ਤੁਸੀਂ ਲਗਾਈਆਂ ਨੇ ਚਾਰ ਵਿੱਚ ਬਸ, ਸਾਨੂੰ ਉਹਦੇ ਡਰ ਤਾਂ ਪਤਾ ਹੈ ਵੀ ਜੇ ਇਸ ਬੰਦੇ ਨੂੰ 50 ਲਗਾ ਦਿੱਤੀਆਂ ਤੇ ਇਹਨਾਂ ਨੇ 200 ਪਾਈਪ ਉਤਰਵਾ ਦੇ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਆਓ, ਕਿਉਂਕਿ ਸਾਨੂੰ ਇਹਨਾਂ ਦਾ ਪਤਾ ਹੈ, ਪਤਾ ਜੀ ਵੀ 50 ਲਿਖਣ ਤੋਂ ਬਾਅਦ 3-4 ਕਰ ਦੇਣਾ ਇਹਨਾਂ ਨੇ, ਹੋਰ ਸੰਗਲ ਤੋਂ ਬਿਲਕੁਲ 10 ਲਿਖਣ ਤੋਂ ਬਾਅਦ 50 ਹੁੰਦੀ। ਜੈ ਸ਼੍ਰੀ ਰਾਮ, 1 ਮਿੰਟ, ਜੈ ਸ਼੍ਰੀ ਰਾਮ। ਕੋਈ ਰਾਮ ਰਾਮ ਜੀ, ਕੱਟ ਸਰ, ਹਾਂਜੀ ਬੜੀਆ ਬੜੀਆ ਬੋਲ, ਪ੍ਰਧਾਨ ਜੀ ਦਾ ਸਵਾਗਤ ਹੈ ਸਰ। ਮੈਂ ਪੁੱਛਿਆ ਸਰ ਉਹਨਾਂ ਨੂੰ, ਮੈਂ ਪ੍ਰਧਾਨ ਜੀ ਨਹੀਂ ਆਏ ਕਦੇ ਆ ਜਾਏ,
मोटिव यही होता सर भी कोई भी है आपा आए है आपा 10 मिनट बैठे हैं गलबात की घर अपना टाइमली हरेक बंदा समय सिर पहुंच जाए वो ज्यादा बेटर है कंपैरेटिवली लगा लो ना अपने कोई नहीं आप चलता रहूंगा गोपाल जी फिर चलेंगे कुछ नए गेस्ट आए हैं कुछ दे दो कोल्ड ड्रिंक चाय वगैरह अच्छा हमारे फास्ट वाले तीन चार हो गए सर एक तो आप फास्ट वाले हैं एक रिंकू जी गोपाल जी इन्हों का भी फास्ट है और एक गोपाल जी एक रिंकू जी का फास्ट है वो सर इन्हों का भी फास्ट है सर तीन बंदे फास्ट वाले पर खान भी नहीं कुछ नहीं दस लास्ट टाइम फास्ट सीगा सी और प्राइस करके वो कहते खाने नहीं गए कहते कटाई होगी ਕੋਈ ਨਾ ਮੈਂ ਸਵੇਰੇ ਕਰ ਲਿਆ ਮੈਂ ਆਪ ਜੀ ਹਾਂ ਹਾਂ ਕੋਈ ਗੋਪਾਲ ਜੀ ਵੀ ਫਾਸਟ ਸਰ ਅਮੇ ਜੀ ਕੇਲੇ ਨੂੰ ਤਾਣੀ ਮੁਕਾ ਲਿਆ ਅਗਰ ਕੇਲੇ ਦੀ ਕੁਆਲਿਟੀ ਠੀਕ ਠਾਕ ਹੈ ਕੇਲੇ ਦੀ ਕੁਆਲਿਟੀ ਦੁੱਧ ਮੰਗਾ ਲੈ ਓਹ ਉਹ ਨਾਲ ਪੰਚ ਵੀ ਲੱਗਦਾ ਨਾਲ ਹੀ ਰਹੇ ਸੀ ਉਹ ਗੋਪਾਲ ਬਹੁਤ ਮਜ਼ਾਕ ਨਾ ਕਰ ਯਾਰ ਤੂੰ ਕੇਲੇ ਦਾ ਨਾਂ ਲੈ ਉਹ ਤੇਰੀ ਕਿਉਂ ਕੀ ਗੱਲ ਖਾਣ ਦਾ ਤਾਂ ਐਸਾ ਲੱਗਾ ਜੀ ਦੋ ਟਾਈਮ ਮਦਦ ਲਾ ਕੇਲੇ ਨਾਲ ਲੈ ਲੈ ਜੀ ਇਹ ਵੀ ਬਹੁਤ ਜ਼ਿਆਦਾ ਜੀ ਅੱਛਾ ਕੇਲੇ ਖਾਣ ਦੇ ਬਾਅਦ ਸੋਲਵੈਂਟ ਇਹਨਾਂ ਸੋਲਵੈਂਟ ਕਿਸੇ ਤੋਂ ਨਹੀਂ ਪਿਆ ਨਹੀਂ ਪਿਆ ਸਰ ਮੈਂ ਹੈਰਾਨ ਹਾਂ ਇਸ ਚੀਜ਼ ਤੋਂ ਕਿ ਲੁਬਰੀਕੈਂਟ ਵੀ ਹੈਗਾ ਸਰ ਰਿਐਲਿਟੀ ਹੈ ਤੇ ਇਹਦੀ ਪੈਕਿੰਗ ਤੁਹਾਨੂੰ ਮਤਲਬ ਕਿ ਸਾਰੀ ਜਿੰਨੀ ਵੀ ਹੈਗੀ ਹੈ ਛੋਟੀ ਤੋਂ ਛੋਟੀ ਵੱਡੀ ਤੋਂ ਵੱਡੀ ਸਾਰੀ ਪੈਕਿੰਗ ਹੁੰਦੀ ਹੈ ਸਪੈਸ਼ਲ ਬਣਾਈ ਹੈ ਜੀ ਇਹਨਾਂ ਨੇ ਸਪੈਸ਼ਲ ਐਵਰੀ ਟੀਮ ਪੈਕਿੰਗ ਕੋਈ ਨਹੀਂ ਕਰਦਾ ਸਾਰੀ ਆਈ ਦੇਖੋ ਸਰ ਮੈਂ ਪਹਿਲੇ ਵੀ ਇਹੀ ਗੱਲ ਕੀਤੀ ਤੁਹਾਡੇ ਨਾਲ ਵੀ ਸਾਡੇ ਜਿਹੜੇ ਐਥੋਰਾਈਜ਼ ਡੀਲਰ ਹੈ ਸਾਡੇ ਜਿਹੜੇ ਐਥੋਰਾਈਜ਼ ਡੀਲਰ ਹੈ ਉਹ ਰਾਮਾ ਪਾਈਪ ਸਟੋਰ ਹੀ ਹੈ ਫਾਜ਼ਿਲਕਾ ਦੇ ਉਹ ਸਾਡੇ ਜਿਹੜੇ ਗਣੇਸ਼ ਟ੍ਰੇਡਿੰਗ ਕੰਪਨੀ ਮਲੋੜ ਤੋਂ ਇਹ ਇਧਰਲੇ ਏਰੀਆ ਦਾ ਸਾਰਾ ਡਿਸਟ੍ਰੀਬਿਊਸ਼ਨ ਇਹਨਾਂ ਦੇ ਆਫਿਸ ਦੇ ਵਿੱਚ ਹੀ ਹੈ ਔਰ ਇਹ ਕਿਸੇ ਨੂੰ ਲੂਜ਼ ਫਿਟਿੰਗ ਤਾਂ ਬੜੀ ਦੂਰ ਦੀ ਗੱਲ ਆ ਅਗਰ ਇਹਨਾਂ ਕੋਲ ਵੈਸੇ ਹੀ ਕੋਈ ਕਸਟਮਰ ਚਲਾ ਜਾਏ ਉਹ ਕਹਿ ਦੇਵੇ ਕਿ ਮੈਨੂੰ ਇੱਕ ਪੇਟੀ ਦੇ ਦਿਓ ਮੈਂ ਫਾਜ਼ਿਲਕਾ ਤੋਂ ਆਇਆ ਜਾਂ ਫਾਜ਼ਿਲਕਾ ਦੇ ਨਾਲ ਕੋਈ ਕਿਸੇ ਵੀ ABCD ਕਿਤੋਂ ਵੀ ਨਹੀਂ ਦਿੰਦੇ ਇਹ ਨਹੀਂ ਦਿੰਦੇ ਇਹ ਕਹਿੰਦੇ ਵੀ ਸਾਡਾ ਉੱਥੇ ਡੀਲਰ ਹੈਗਾ ਰਾਮਾ ਭਾਈ ਉੱਥੇ ਜਾ ਕੇ ਮੇਰੀ ਗੱਲ ਕਰਾ ਦਿਓ ਉਹਨਾਂ ਦਾ ਜਿਹੜਾ ਮਾਰਜਨ ਆ ਮੈਂ ਛੁਡਵਾ ਦੂੰਗਾ ਹੋਰ ਦੱਸੋ ਈਵਨ ਦੈਨ ਇਹਨਾਂ ਦੇ ਖੁਦ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਇਹਨਾਂ ਦੇ ਜੀਜਾ ਜੀ ਅਬੋਰ ਦੇ ਵਿੱਚ ਹੈਗੇ ਆ ਉਹ ਕੋਠੀ ਬਣਾ ਰਹੇ ਸੀਗੇ ਉਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਵੀ ਮਨਾ ਕਰਤਾ ਕਹਿੰਦੇ ਮੇਰੇ ਤੋਂ ਨਹੀਂ ਸਮਾਨ ਮਿਲਣਾ ਖੁੱਲ੍ਹਾ ਉੱਥੇ ਜਾ ਚਲੇ ਜਾਓ ਮੈਂ ਉੱਥੇ ਗੱਲ ਕਰਵਾ ਕਿੱਡੀ ਵੱਡੀ ਗੱਲ ਸਭ ਤੋਂ ਵੱਡੀ ਗੱਲ ਜੀ ਜਿੰਨੀ ਵੀ ਫਿਟਿੰਗ ਆ ਰਹੀ ਫਿਨੋਲੈਕ ਸੀ ਸਾਰੇ ਟੋਟਲ ਬੈਗ ਆ ਰਹੇ ਨੇ 400 800 1000 1500 ਪੀਸ ਦੀ ਮੈਂ ਇਹਨਾਂ ਨੂੰ ਕਈ ਵਾਰ ਰਿਕੁਐਸਟ ਕੀਤੀ ਮੈਂ ਕਿਹਾ ਜੀ ਕੋਈ ਆਈਟਮ ਹੁੰਦੀਆਂ ਨੇ ਨਹੀਂ ਲੱਗਦੀਆਂ ਕੋਈ ਪ੍ਰੋਡਿਊਸਰ ਇਸ ਤਰ੍ਹਾਂ ਦਾ ਹੁੰਦਾ ਹੈ ਜਾਂ ਕੋਈ ਐਂਡ ਕੈਪ ਇਸ ਤਰ੍ਹਾਂ ਹੁੰਦੇ ਨੇ ਪੌਣਾ ਇੰਚੀ ਐਂਡ ਕੈਪ ਕਿੰਨਾ ਕੁ ਲੱਗ ਜਾਏਗਾ ਪੌਣਾ ਇੰਚੀ ਐਂਡ ਕੈਪ ਮੰਗਾਣਾ ਪਈ 1000 ਪੀਸ ਹੈਗਾ 1200 ਪੀਸ ਹੈਗਾ ਕੀ ਕਰਾਂਗੇ 1200 ਪੀਸ ਕਦੋਂ ਲੱਗੇਗਾ 1200 ਪੀਸ ਦਾ ਤਾਂ ਸੋਏ ਵੱਧ ਹੋ ਗਿਆ ਨਾ ਅੱਛਾ ਜੇ ਕਹਿੰਦੇ ਹੋ ਐਂਡ ਪਲੱਗ ਹੈਗਾ ਇੱਕ ਰੂਟੀਨ ਦੀ ਆਈਟਮ ਹੈ ਐਂਡ ਪਲੱਗ ਤਾਂ ਸਾਨੂੰ ਪਤਾ ਹੈ ਵੀ ਜੇ ਅਸੀਂ ਕਦੇ ਗਲਤੀ ਨਾਲ 1200 ਲਿਖਾਤਾ ਤਾਂ ਇੰਟੂ 3-4 ਮਤਲਬ ਕਿ ਸਾਡਾ ਤਾਂ ਸੇਮ ਬਹੁ ਵੈਸੇ ਕਰ ਦਿੰਦਾ ਜੀ ਕਿਉਂਕਿ ਹੁਣ ਕਿਸੇ ਬੰਦੇ ਕੋਲੋਂ ਵੈਸੇ ਤਾਂ 7 ਇੰਚੀ ਦੀ ਫਿਟਿੰਗ ਹੀ ਨਹੀਂ ਪੂਰੀ ਹੁੰਦੀ ਇੱਥੇ ਫਿਨੋਲੈਕ ਅਗਰ ਕੋਈ ਵੀ ABCD ਰੱਖਦਾ ਤਾਂ ਫਿਟਿੰਗ ਹੀ ਪੂਰੀ ਹੁੰਦੀ ਆਪਣੇ ਕੋਲ 5 ਇੰਚ ਤੋਂ ਲੈ ਕੇ 2 ਇੰਚੀ ਹਰ ਤਰ੍ਹਾਂ ਦੀ ਫਿਟਿੰਗ ਪਈ ਹੈ ਹਰ ਤਰ੍ਹਾਂ ਦੀ ਪਾਈਪ ਪਈ ਹੈ ਇਹ ਨਹੀਂ ਹੈਗਾ ਕੋਈ ਬੰਦਾ ਇੱਕ ਕੋਠੀ ਤੋਂ ਬਾਅਦ ਹੀ ਕਹਿੰਦੇ ਨਾ ਵੀ ਮੈਨੂੰ 5 ਕੋਠੀਆਂ ਦਾ ਸਵਾਦ ਹੋਣਾ ਚਾਹੀਦਾ ਉਸੇ ਵੇਲੇ ਮਿਲ ਜਾਏ ਇਹਨਾਂ ਸਟਾਕ ਹੈ ਆਪਣੇ ਕੋਲ ਔਰ ਇੱਕ ਚੀਜ਼ ਹੋਰ ਹੈ ਸਰ ਦੇਖੋ ਮੈਂ ਇੱਕ ਚੀਜ਼ ਕਹਿਣਾ ਅੱਜ ਕੱਲ੍ਹ ਟ੍ਰੈਂਡ ਵੀ ਚੱਲ ਗਿਆ ਸਰ ਤੁਹਾਨੂੰ ਪਤਾ ਹੀ ਹੈ ਵੀ ਹਰ ਜਗ੍ਹਾ ਤੇ ਇੱਕ ਨਾ ਅੱਜ ਕੱਲ੍ਹ ਕਨਸੈਪਟ ਵਿਕਦਾ ਹੈ ਕਨਸੈਪਟ ਦਾ ਕੀ ਮਤਲਬ ਹੁੰਦਾ ਹੈ ਵੀ ਕੋਠੀ ਤੁਹਾਡੀ ਸਟਾਰਟ ਹੋਈ ਤੁਹਾਡਾ ਸਭ ਤੋਂ ਪਹਿਲੇ ਪਾਈਪ ਕਿਹੜਾ ਲੱਗਦਾ ਸਰ ਐਗਰੀਕਲਚਰ ਪਾਈਪ ਜਾਂ ਐਸਡੂਆਰ ਪਾਈਪ ਅਸੀਂ ਤਾਂ ਐਸਡੂਆਰ ਪਾਈਪ ਕਹਿੰਦੇ ਆ ਜਿਹੜਾ ਖੜਾ ਕਰਦੇ ਆ ਪਾਈਪ ਨੂੰ ਠੀਕ ਹੈ ਜੀ
ਐਜ਼ੂਰ ਪਾਈਪ ਜਦੋਂ ਉਹਨਾਂ ਨੂੰ ਲੱਗ ਗਿਆ ਉਸ ਤੋਂ ਬਾਅਦ ਆਪਣੀ ਵਾਰੀ ਆ ਜਾਂਦੀ ਹੈ ਸਰ ਸੀਬੀਪੀਸੀ ਪਾਈਪ ਦੀ ਸੀਬੀਪੀਸੀ ਲੱਗ ਜਾਂਦੀ ਤਾਂ ਅਗਰ ਜਦੋਂ ਇੱਕ ਕੋਠੀ 'ਚ ਐਂਟਰ ਕਰ ਗਿਆ ਫਿਰੋਲੈਕਸ ਤਾਂ ਲਾਸਟ ਵੀ ਫਿਰੋਲੈਕਸ ਹੀ ਜਾਂਦਾ ਔਰ ਰਾਮਾ ਪਾਈਪ ਸਟੋਰ ਤੋਂ ਚਾਹੇ ਉਹ ਐਸਬੂਲੋਰ ਪਾਈਪ ਹੈ ਚਾਹੇ ਉਸਦੀ ਫਿਟਿੰਗ ਹੈ ਜਾਂ ਉਸਦਾ ਸੋਲਵੈਂਟ ਹੈ ਤੁਹਾਨੂੰ ਪ੍ਰੋਪਰ ਇੱਕ ਇੱਕ ਪੀਸ ਫਿਰੋਲੈਕਸ ਦਾ ਮਿਲੂਗਾ ਰਾਮਾ ਪਾਈਪ ਸਟੋਰ ਕਿਉਂ ਸਰ ਅਵੇਲੇਬਿਲਟੀ ਹੈ ਬਿਲਕੁਲ 100% 100% ਤਾੜੀਆਂ ਜੀ दूसरा कदम कदे कोशिश नहीं की यार इन्हें 10 रुपए इन्होंने 100 बच गया कदे कोशिश नहीं की क्योंकि कुछ एक प्लम्बर ऐसा रहे जिन्होंने वो साइड इफेक्ट दसे तो एक्चुअल कैमिकल रिएक्शन था जो प्रोडक्ट कंपनी बना रही होंगे ही होंगे ताई मेल्ट होएगा आ छोटी छोटी चीज़ा ने इन्हें कुछ सीखने को मिली ने ਜਿੱਦਾਂ ਕਿ ਕੀ ਹੁੰਦਾ ਸੀ ਜਿਵੇਂ ਦੁਕਾਨ ਤੇ ਦੂਸਰੇ ਕਰਦੇ ਸੀ ਅਸੀਂ ਵੀ ਉਵੇਂ ਕਰਦੇ ਸੀ ਕੁਛ ਇੱਕ ਬੰਦੇ ਨੇ ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ ਵੀ ਆਹ ਕੰਮ ਤੁਸੀਂ ਨਾ ਕਰੋ ਦੂਸਰਾ ਕਰਦਾ ਤਾਂ ਕਰੋ ਕਿਉਂਕਿ ਪਾਈਪ ਵੀ ਸ਼ਰਿੰਕ ਹੋ ਸਕਦੀ ਹੈ ਤੁਹਾਡੀ ਫਿਟਿੰਗ ਵੀ ਸ਼ਰਿੰਕ ਹੋ ਸਕਦੀ ਹੈ ਤੁਹਾਡਾ ਕੋਈ ਵੀ ਕਾਰਨ ਬਣ ਸਕਦਾ ਹੈ ਐਕਸਪਾਰਮੈਂਟ ਵੀ ਤੁਹਾਡਾ ਕਾਰਨ ਬਣ ਸਕਦਾ ਹੈ ਨੁਕਸਾਨ ਦਾ ਬਿਲਕੁਲ ਬਿਲਕੁਲ ਬਣ ਸਕਦਾ ਦੇਖੋ ਕੰਪਨੀ ਕੋਈ ਵੀ ਪ੍ਰੋਡਕਟ ਬਣਾਉਂਦੀ ਹੈ ਨਾ ਸਰ ਮੰਨ ਲਓ ਫਿਰੋਲੈਕਸ ਕੋਈ ਵੀ ਪ੍ਰੋਡਕਟ ਬਣਾਉਂਦੀ ਹੈ ਪਹਿਲੇ ਉਸ ਦੀ ਰਿਸਰਚ ਕਰਦੀ ਹੈ ਸਰ ਅਸੀਂ ਜਿਹੜਾ ਸੀਪੀਪੀਸੀ ਦਾ ਮਟੀਰੀਅਲ ਹੈ ਅਸੀਂ ਜਾਪਾਨ ਤੋਂ ਲੈਂਦੇ ਹਾਂ ਰੋ ਮਟੀਰੀਅਲ ਸੈਕਸ ਹੋਈ ਬਹੁਤ ਵੱਡੀ ਕੰਪਨੀ ਹੈ ਸਰ ਔਰ ਬੜੀ ਰਿਸਰਚ ਤੋਂ ਬਾਅਦ ਇਹਨਾਂ ਨੇ ਰੋ ਮਟੀਰੀਅਲ ਉੱਥੋਂ ਲਿੱਤਾ ਹੈ ਬੜੀ ਰਿਸਰਚ ਕਰਨ ਤੋਂ ਬਾਅਦ ਇਹਨਾਂ ਨੇ ਰੋ ਮਟੀਰੀਅਲ ਉੱਥੋਂ ਲਿੱਤਾ ਹੈ ਔਰ ਸੀਪੀਪੀਸੀ ਲਾਂਚ ਕੀਤੀ ਹੈ ਸੀਪੀਪੀਸੀ ਲਾਂਚ ਤਾਂ ਆਪਾਂ 15 ਸਾਲ ਪਹਿਲੇ ਵੀ ਕਰ ਸਕਦੇ ਸੀਗੇ ਉਹਦਾ ਕਾਰਨ ਇਹੀ ਸੀਗਾ ਵੀ ਪਹਿਲੇ ਆਪਾਂ ਰਿਸਰਚ ਕਰਨੇ ਆ ਵੀ ਇਹ ਆਪਣੇ ਪੀਣ ਵਾਲਾ ਪਾਣੀ ਇਸ ਫਿਟਿੰਗ ਦੇ ਵਿੱਚ ਰਹਿਣਾ ਹੈ ਪਾਈਪ ਦੇ ਵਿੱਚ ਰਹਿਣਾ ਹੈ ਕਿਆ ਉਹ ਪਾਣੀ ਰੱਖ ਸਕਦੇ ਆ ਜਾਂ ਨਹੀਂ ਰੱਖ ਸਕਦੇ ਇਹ ਬੜਾ ਸੋਚਣਾ ਪੈਂਦਾ ਹੈ ਉਸ ਵੀ ਪ੍ਰਧਾਨ ਜੀ ਹੈਗੇ ਮੈਂ ਇਹਨਾਂ ਦੀ ਐਗਜ਼ਾਮਪਲ ਅੱਜ ਵੀ ਉਸ ਦਿਨ ਪਹਿਲੇ ਵੀ ਦਿੱਤੀ ਹੈ ਸਰ ਮੈਂ ਝੂਠ ਨਹੀਂ ਬੋਲ ਰਿਹਾ ਉਸ ਦਿਨ ਪਹਿਲੇ ਵੀ ਇੱਕ ਐਗਜ਼ਾਮਪਲ ਦਿੱਤੀ ਹੈ ਜਿਹੜੀ ਕੈਪਟਨ ਜੀ ਨੂੰ ਦੱਸਦੇ ਪਾਣੀ ਦੀ ਸੇਵਿੰਗ ਵਾਸਤੇ ਵੀ ਅੱਜ ਤੱਕ ਓਵਰ ਫਲੋ ਨਹੀਂ ਹੋਇਆ ਬੜੀ ਅੱਛੀ ਗੱਲ ਹੈ ਸਰ ਉਹ ਤਾਂ ਅਗਰ ਆਪਾਂ ਇੰਨਾ ਸੋਚਦੇ ਹਾਂ ਤਾਂ ਆਪਾਂ ਨੂੰ ਵੀ ਪ੍ਰੋਡਕਟ ਨੂੰ ਅੱਛਾ ਬਣਾ ਕੇ ਹੀ ਪ੍ਰੈਜ਼ੈਂਟ ਕਰਨਾ ਪਏਗਾ ਨਹੀਂ ਤਾਂ ਫਿਰ ਦਿੱਕਤ ਹੈਗੀ ਹੈਗੀ ਹੈ ਸਰ ਤਾਂ ਅਸੀਂ ਤਾਂ ਤੁਹਾਨੂੰ ਇਹੀ ਰਿਕੁਐਸਟ ਕਰਾਂਗੇ ਸਾਰੇ ਭਰਾਵਾਂ ਨੂੰ ਕਿ ਤੁਸੀਂ ਰਾਮਾ ਪਾਈਪ ਸਟੋਰ ਗੋਪਾਲ ਜੀ ਦਾ ਨਾਮ ਲਵੋ ਵੀ ਇਹਨਾਂ ਕੋਲੇ ਪ੍ਰੋਡਕਟ ਜਿਹੜਾ ਹੈ ਉਹ ਡਾਇਰੈਕਟ ਕੰਪਨੀ ਤੋਂ ਹੀ ਮਿਲਦਾ ਹੈ ਡਾਇਰੈਕਟ ਕੰਪਨੀ ਦੇ ਹੀ ਐਥੋਰਾਈਜ਼ ਸਰ ਬੋਲੋ ਚੀਜ਼ ਦੀ ਜਿਹੜੀ ਫਿਟਿੰਗ ਹੈ ਨਾ ਜੀ ਪਿਛਲੇ ਹਫਤੇ ਇਹਨਾਂ ਕੋਲੇ 2 ਲੱਖ ਰੁਪਏ ਦੀ ਇਕੱਲੀ 2 ਇੰਚ ਦੀ ਫਿਟਿੰਗ ਤੇ ਪਾਈਪ ਆਈ ਹੈ ਰਾਮਾ ਪਾਈਪ ਕੋਲੇ ਤੇ ਮੈਂ ਕਹਿੰਦਾ ਵੀ 2 ਲੱਖ ਰੁਪਏ ਦੀ ਫਿਟਿੰਗ ਤੁਸੀਂ ਸਮਝ ਲਓ ਵੀ ਇੱਕ ਰਿਟੇਲਰ ਜੇ ਰੱਖਦਾ ਹੈ ਤਾਂ ਤੁਹਾਨੂੰ ਨਾ ਜੀ ਉਹਦਾ ਪੂਰਾ ਸਾਥ ਦੇਣਾ ਚਾਹੀਦਾ ਹੈਗਾ ਵੀ ਤੁਹਾਡੇ ਕੋਲੇ ਬੰਦਾ ਅਵੇਲੇਬਲ ਕਰਵਾ ਰਿਹਾ ਹਰੇਕ ਚੀਜ਼ ਤੇ ਜੇ ਤੁਸੀਂ ਇਹਨਾਂ ਦਾ ਸਾਥ ਦਿਓਗੇ ਪੂਰਾ ਤਾਂ ਇਹਨਾਂ ਦਾ ਇਹ ਹੌਸਲਾ ਬਣਿਆ ਰਹੂਗਾ ਕੰਪਨੀ ਤੇ 4 ਇੰਚ ਦੇ ਬਣਾਉਂਦੀ ਹੈ ਪ੍ਰੋਡਕਟ ਹਾਂਜੀ ਤੁਹਾਨੂੰ 4 ਇੰਚ ਦਾ ਹੀ ਅਵੇਲੇਬਲ ਕਰਾ ਦੇਣਗੇ ਜੀ ਇਹ ਉਹਦੇ ਵਿੱਚ ਕੀ ਹੁੰਦਾ ਜੀ ਵੀ ਅੱਜ ਜੇ ਮੰਨ ਲਓ ਕਿਤੇ 2 ਇੰਚ ਦੀ ਫਿਟਿੰਗ ਲੱਗਣੀ ਹੈ ਤੁਸੀਂ ਅਗਲੇ ਨੂੰ ਘੰਟੇ ਦੇ ਵਿੱਚ ਚੀਜ਼ ਲਿਆ ਕੇ ਦੇ ਦੇਣਾ ਅਗਲਾ ਕਿ ਉਹ ਯਾਰ ਵਾਕਈ ਇਹਨਾਂ ਦਾ ਸਿਸਟਮ ਹੈਗਾ ਤੇ ਮਤਲਬ ਆਪਸ ਚ ਪ੍ਰੇਮ ਭਾਵ ਵੀ ਇਹ ਜਿਹਾ ਹੈਗਾ ਵੀ ਇਹਨਾਂ ਦਾ ਗੜਾਉਣੀ ਹੈ ਜੇ ਮਲੋਟ ਵੀ ਗੱਲਾਂ ਹੀ ਪ੍ਰੇਮ ਵਾਲੀਆਂ ਕਰਦਾ ਹੈ ਗੋਪਾਲ ਨਾ ਨਹੀਂ ਨਹੀਂ ਚਲੋ ਕੀ ਤੁਹਾਡਾ ਜਿਹੜਾ ਪ੍ਰੇਮ ਹੈਗਾ ਗੋਪਾਲ ਜੀ ਨਾਲ ਉਹ ਹੈਗਾ ਹੀ ਹੈ ਬੰਦੇ ਨੂੰ 1200 ਫੁੱਟ 2 ਇੰਚੀ ਪਾਈਪ ਦਿੱਤੀ ਸੀ ਮਤਲਬ ਕਿ ਸ਼ਾਮ ਨੂੰ ਮਾਲ ਸਪੈਸ਼ਲ ਮੰਗਵਾਉਣਾ ਪਿਆ ਸ਼ਾਮ ਨੂੰ ਲੋਡ ਕਰਾ ਕੇ ਇਹਨਾਂ ਨੂੰ ਭੇਜਿਆ ਇਹ ਕਹਿੰਦੇ ਸੀ ਰਾਤੀ ਵਿਛਾਣੀ ਹੈ ਬਲਕੀ ਬਹੁਤ ਇਸ ਚੀਜ਼ ਦਾ ਮਲਕੀਤ ਨੇ ਇਹੀ ਲਗਾਈ ਉੱਤੇ 1200 ਫੁੱਟ ਪਾਈਪ ਪੂਰੀ ਕਰਕੇ ਦੇਣੀ ਬਹੁਤ ਕਹਿੰਦਾ ਕਿੰਨੀ ਕੁ ਪਈ ਹੈ ਮੈਂ ਕਿਹਾ 5-700 ਫੁੱਟ ਪਈ ਕਹਿੰਦਾ ਪੱਕੀ ਗੱਲ ਹੈ ਮੈਂ ਪੱਕੀ ਗੱਲ ਕਹਿੰਦਾ ਚੈੱਕ ਕਰਾ 700 ਫੁੱਟ ਪਈ ਮੇਰੇ ਅੰਦਰ ਪਈ ਸੀ ਤੇ ਮੈਂ ਤਾਂ ਕਿਹਾ ਸੀ 5-700 ਪਈ ਸੀ ਸਾਂਭੀ ਪਈ ਸੀ ਬੜੇ ਬੜੇ ਦਿਨਾਂ ਦੀ ਸਾਂਭੀ ਪਈ ਸੀ ਤਰਸੇਮ ਵੀ ਤਾਂ ਸਾਡੀ ਮੈਂ ਵੀ ਨੋਣਾ ਵਾ ਲੱਗਦੇ ਨਹੀਂ ਮੈਂ ਤਾਂ ਬਿਲਕੁਲ ਮੇਰਾ ਬੜੇ ਥੈਂਕਫੁਲ ਆ ਜੀ ਅਸੀਂ ਤਰਸੇਮ ਸਾਡਾ ਵੱਡਾ ਭਰਾ ਹੈ ਜੀ ਵੀ ਅਸੀਂ ਸਾਡੇ ਤਾਂ ਕਮੀ ਆਣੀ ਨਹੀਂ ਮਿਲਦੇ ਸਾਂਭੀ ਪਈ ਹੋ ਸਕਦਾ ਹੈ ਸਾਡੇ ਕਹਿਣ ਦੇ ਕੰਪਨੀ ਨੂੰ ਰਿਪੋਰਟ ਸਾਡੀ ਵਧੀਆ ਦੇ ਦੇਣ
ਜਦੋਂ ਕੋਈ ਬੰਦਾ ਉੱਤੋਂ ਆਉਂਦਾ ਹੈ ਨਾ ਜੀ ਉਹਨਾਂ ਨੂੰ ਫਿਰ ਅਸੀਂ ਇਹਨਾਂ ਦੀ ਦੁਕਾਨ ਤੇ ਲਿਆਉਣ ਜੋਗੇ ਤਾਂ ਹੈਗੇ ਆ ਨਾ ਵੀ ਅਗਲੇ ਦੁਕਾਨੇ ਆ ਦੇਖੋ ਜੀ ਤੁਸੀਂ ਅੱਧਾ ਗਰਾਊਂਡ ਸਾਡਾ ਹੈ ਰੱਖੇ ਹੋਏ ਹਰ ਤਿਉਹਾਰ ਵਾਰ ਤੇ ਕੰਪਨੀ ਤੋਂ ਬਕਾਇਦਾ ਫੋਨ ਆਉਂਦਾ ਹੈ ਅੱਗੇ ਕੀ ਹੁੰਦਾ ਸੀ ਡਿਸਟ੍ਰੀਬਿਊਟਰ ਦੇ ਥਰੂ ਡਾਇਰੀ ਆਉਂਦੀ ਸੀ ਪਹਿਲਾਂ ਸੀ ਹੁਣ ਕੰਪਨੀ ਪੁਣੇ ਤੋਂ ਖੁਦ ਡਿਸਪੈਚ ਕਰਦੀ ਹੈ ਮੰਨ ਲਓ ਅਗਰ ਉਹਨਾਂ ਨੇ ਇੱਧਰ ਬੋਲੀ ਆ ਗਈ ਤਾਂ ਉਹਨਾਂ ਨੇ ਜਿਹੜੇ ਕਲਰ ਭੇਜਣੇ ਨੇ ਨਾ ਉਹਨਾਂ ਨੇ ਆਹ ਭੇਜਣੇ ਨੇ ਡਿਸਟ੍ਰੀਬਿਊਟਰ ਕੁਛ ਵੀ ਨਹੀਂ ਕਰ ਸਕਦਾ ਉਹਦੇ 'ਚ ਉੱਥੋਂ ਕਾਲ ਆਏਗੀ ਸਰ ਆਪਣਾ ਮਾਲ ਉਹਨੇ ਗਿਫਟ ਆਈਟਮ ਦਿੱਤੀ ਹੈ ਜਦੋਂ ਮਾਲ ਪਹੁੰਚ ਜਾਂਦਾ ਹੈ ਉੱਥੇ ਉਹਨਾਂ ਕੋਲ ਮੈਸੇਜ ਜਾਂਦਾ ਹੈ ਬਕਾਇਦਾ ਫੋਨ ਆਉਂਦਾ ਸਰ ਲੈ ਲਿਆ ਆਪਣੇ ਬਕਾਇਦਾ ਉਹਦੀ ਸਾਨੂੰ ਮੇਲ ਵੀ ਆਉਂਦੀ ਸਾਰੇ ਕੰਮ ਹੁੰਦੇ ਆ ਸਾਨੂੰ ਬੰਦੇ ਉਹ ਚੁਣਨੇ ਪੈਂਦੇ ਆ ਜੀ ਜਿਹੜੇ ਕੰਪਨੀ ਦਾ ਮਾਲ ਪੂਰਾ ਆਪਣੇ ਅੰਦਰ ਰੱਖ ਸਕਦੇ ਬਿਲਕੁਲ ਸਹੀ ਗੱਲ ਇਹ ਬਹੁਤ ਵਧੀਆ ਗੱਲ ਹੈ ਸਰ ਦੇਖੋ ਅਸੀਂ ਇਹੀ ਤੁਹਾਨੂੰ ਕਹਿੰਦੇ ਹਾਂ ਕਿ ਕਿਉਂਕਿ ਜਿਹੜਾ ਐਥੋਰਾਈਜ਼ ਡੀਲਰ ਹੈ ਨਾ ਸਰ ਐਥੋਰਾਈਜ਼ ਡੀਲਰ ਦਾ ਮਤਲਬ ਇਹੀ ਹੈ ਸਰ ਤੁਸੀਂ ਜਿਹੜੇ ਹੈਗੇ ਹੋ ਨਾ ਸਰ ਲੋਕ ਸਾਡੇ ਡਾਕਟਰ ਦੀ ਤਰ੍ਹਾਂ ਹੋ ਅਗਰ ਜੇ ਤੁਸੀਂ ਕਿਸੇ ਆਪਣੇ ਕਸਟਮਰ ਨੂੰ ਕਹਿੰਦੇ ਹੋ ਨਾ ਵੀ ਆਹ ਵਾਲੀ ਮੈਡੀਸਨ ਲੈਣੀ ਹੈ ਤਾਂ ਉਹਨੂੰ ਲੈਣੀ ਹੀ ਪੈਂਦੀ ਹੈ ਹੋ ਸਕਦਾ ਅਗਲਾ ਹੋਰ ਪਾਸੋਂ ਲੈ ਆਵੇ ਲੇਕਿਨ ਲੈ ਕੇ ਉਹੀ ਆਏਗਾ ਲੇਕਿਨ ਅਗਰ ਤੁਸੀਂ ਉਹਨੂੰ ਕਹਿ ਦਿੰਦੇ ਹੋ ਕਿ ਸਰ ਤੁਹਾਡੀ ਮਰਜ਼ੀ ਜਿੱਥੋਂ ਮਰਜ਼ੀ ਲਓ ਕੋਈ ਪ੍ਰੋਬਲਮ ਨਹੀਂ ਲੇਕਿਨ ਇਹਨਾਂ ਕੋਲ ਤੁਹਾਡਾ ਜਿਹੜਾ ਮਟੀਰੀਅਲ ਹੈ ਉਹ ਪ੍ਰੋਪਰ ਓਰਿਜਨਲ ਮਿਲੇਗਾ ਔਰ ਇਹ ਜਿਹੜੇ ਹੈਗੇ ਕੰਪਨੀ ਦਾ ਸਾਡੀ ਮੀਟਿੰਗ ਵੀ ਹੁੰਦੀ ਰਹਿੰਦੀ ਹੈ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੋਈ ਹੈ ਕਿ ਰਾਮਾ ਪਾਈਪ ਸਟੋਰ ਸਾਡੇ ਐਥੋਰਾਈਜ਼ ਡੀਲਰ ਹੈ ਔਰ ਪਿਛਲੇ 5 ਸਾਲਾਂ ਤੋਂ ਮੇਰੇ ਖਿਆਲ ਨਾਲ ਮੈਂ ਵੀ ਫਾਜ਼ਿਲਕਾ 'ਚ ਕੋਈ ਮੀਟਿੰਗ ਨਹੀਂ ਕੀਤੀ ਲਗਾਤਾਰ ਆਪਣੀਆਂ ਮੀਟਿੰਗਾਂ ਹੋ ਹੀ ਰਹੀਆਂ ਜੀ ਉਹਦਾ ਕੰਪਨੀ ਤੋਂ ਰਿਕਮੈਂਡ ਹੋ ਕੇ ਆਉਂਦਾ ਨਾ ਕੰਪਨੀ ਤੋਂ ਰਿਕਮੈਂਡ ਹੋ ਕੇ ਆਉਂਦਾ ਵੀ ਇਹਨਾਂ ਨੇ ਕਰਾਣੀ ਹੈ ਇੱਕ ਮਿੰਟ ਹੋਰ ਹੈ ਸਰ ਓਕੇ ਜਿਹੜੀ ਚੀਜ਼ ਅਸੀਂ ਪਕੜੀ ਕਿਸੇ ਪਲੰਬਰ ਨੇ ਸਾਨੂੰ ਪਕੜਵਾਈ ਅੱਛਾ ਸਰ ਮਤਲਬ ਪਾਈਪ ਤਾਂ ਦੇਖੋ ਸਸਤਾ ਵੇਚਾ ਦੱਸੇ ਮਤਲਬ ਬਹੁਤ ਤਰ੍ਹਾਂ ਦੇ ਮਤਲਬ ਅਗਰ ਅਡਾਪਟ ਕਰਦਾ ਵੀ ਮੈਂ ਕਿਸ ਤਰੀਕੇ ਨਾਲ ਮਾਲ ਵੇਚਣਾ ਆਪਾਂ ਤਾਂ ਦਿੰਦੇ ਹਾਂ SDR 11 ਬਾਜ਼ਾਰ SDR 13.5 ਵੀ ਚੱਲ ਰਿਹਾ ਜੀ ਪਲੰਬਰ ਲਗਾਉਣ ਵਾਲੇ ਪਲੰਬਰ ਨੂੰ ਨਹੀਂ ਪਤਾ ਲੱਗਾ ਉਹਨੇ ਮਾਲ ਦੇਖਿਆ ਜੀ ਠੀਕ ਹੈ ਜੀ ਫਿਨੋਲੈਕਸ ਹੈ ਪਰ ਉਹਨੇ ਨਹੀਂ ਪੜਿਆ ਵੀ ਪਰ 13.5 ਲਿਖਿਆ ਕਿ 11 ਲਿਖਿਆ ਮਾਲ ਲੱਗਣ ਤੋਂ ਬਾਅਦ ਬਕਾਇਦਾ ਉਹਨੇ ਮੈਨੂੰ ਪਾਇਆ ਕਿ ਦੇਖੋ ਆ ਕੀ ਹੋ ਰਿਹਾ ਸਰ ਜਿਹੜਾ 11.5 ਪਾਇਆ ਜਿਹੜਾ 13.5 ਹੈ ਨਾ ਸਰ ਜਿਵੇਂ 11 ਦਾ ਰੈੱਡ ਹੈ ਤੇ 13.5 ਦਾ ਬਰਾਊਨ ਹੈ ਬਰਾਊਨ ਕਲਰ ਹੈ ਇਸ ਦਾ ਜਿਹੜਾ ਆਹ ਵਾਲਾ ਲਾਈਨ ਹੈ ਨਾ ਜਿਹੜੀ ਆਹ ਵਾਲੀ ਲਾਈਨ ਹੈ ਉਹ ਬਰਾਊਨ ਕਲਰ ਦੀ ਹੁੰਦੀ ਹੈ ਅਸੀਂ ਅੱਜ ਤੱਕ ਕਦੇ ਉਹ ਮੰਗਾਇਆ ਨਹੀਂ ਆ ਨਹੀਂ ਤਾਂ ਤੁਹਾਨੂੰ ਉਹਨਾਂ ਸੈਂਪਲ ਵੀ ਦਿਖਾ ਦਿੰਦੇ ਅਸੀਂ ਮੰਗਾਉਂਦੇ ਹੀ ਨਹੀਂ ਸਰ ਮੰਗਾਉਂਦੇ ਹੀ ਨਹੀਂ ਉਹ ਸਾਡੇ ਗਰਾਊਂਡ ਇਹਨਾਂ ਦੇ ਗਰਾਊਂਡ ਦੇ ਵਿੱਚ ਇੱਕ ਬੰਡਲ ਵੀ ਇੱਕ ਪਾਈਪ ਵੀ ਨਹੀਂ ਹੈਗਾ ਸਿੰਗਲ ਪਾਈਪ ਵੀ ਨਹੀਂ ਹੈ ਮੈਂ ਤਾਂ ਆਪ ਹੈਰਾਨ ਆ ਮੈਂ ਕਿਹਾ ਐਡੀ ਵੱਡੀ ਪਾਈਪ ਕਟਾ ਕੇ ਲਿਆਏ ਸਰ ਉੱਥੋਂ ਦੀ ਹਾਂ ਮਤਲਬ ਅਰੇ ਕੋ ਕੱਟੀ ਹੋਈ ਪਾਈਪ ਹੈ ਮੈਂ ਆਪ ਹੈਰਾਨ ਹੋ ਗਿਆ ਵੀ ਇਹ ਯਾਰ ਕਾਫੀ ਹੈਵੀ ਪਾਈਪ ਹੈ ਬੜਾ ਅੱਛਾ ਲੱਗਦਾ ਸਰ ਬੜਾ ਸਾਡੇ ਐਥੋਰਾਈਜ਼ ਡੀਲਰ ਹੈ ਬੜਾ ਅੱਛਾ ਲੱਗਦਾ ਬੜਾ ਪਿਆਰ ਹੈ ਇਹਨਾਂ ਦਾ ਸਾਡਾ ਔਰ ਕੰਪਨੀ ਹੀ ਰਿਕਮੈਂਡ ਕਰਦੀ ਹੈ ਕਿ ਇਹਨਾਂ ਨੇ ਅੱਛਾ ਕੰਮ ਕੀਤਾ ਤਾਂ ਅਗਲੇ ਨੂੰ ਪ੍ਰਮੋਟ ਕਰੋ ਔਰ ਤੁਸੀਂ ਜਿਹੜੇ ਆਏ ਹੋ ਅੱਜ ਸਾਰੇ ਇਹਨਾਂ ਦਾ ਪਿਆਰ ਹੀ ਹੈ ਸਰ ਇੱਕ ਵੀ ਹਾਂ ਵੀ ਆਪਾਂ ਇੱਕ ਆਵਾਜ਼ ਤੇ ਇਕੱਠੇ ਹੋ ਗਏ ਬਾਕੀ ਕੋਈ ਤੁਸੀਂ ਦੱਸੋ ਸਰ ਕੋਈ ਆਪਣੇ ਵਪਾਰ ਜਦੋਂ ਕੋਈ ਕਦੀ ਕੋਈ ਦਿੱਕਤ ਹੋ ਗਈ ਹੋਵੇ ਜਾਂ ਕੁਛ ਵੀ ਹੈ ਦੱਸ ਦੇ ਬੰਗਾਲੀ ਚਲੋ ਕੋਈ ਕਮੀ ਪੇਸ਼ੀ ਹੋਵੇ ਯਾਰ ਕੋਈ ਦੋ ਚਾਰ ਗੱਲਾਂ ਸਾਂਝੀਆਂ ਕਰ ਲੈਂਦਾ ਕੋਈ ਦਿੱਕਤ ਨਹੀਂ ਵੀ ਚਾਰ ਦੇਖੋ ਆਪਾਂ ਅੱਜ ਆਪਸ ਗੱਲਬਾਤ ਕਰਾਂਗੇ ਤਾਂ ਕੋਈ ਲੰਬਾ ਹੈ ਲੰਬਾ ਹੈ ਇਹ ਬੜੀ ਫਸੀ ਰਹਿੰਦੀ ਹੈਗੀ ਹਾਂਜੀ ਬੜੀ ਫਸੀ ਰਹਿੰਦੀ ਹੈਗੀ ਹੈ ਬੱਪੂ ਬਦਾਨ ਜਿੰਦਾਬਾਦ ਕੀ ਬਾਤ ਹੈ ਸਾਰੇ ਬਰਦਾਰ ਹੈਗੇ ਨੇ ਦੇਖੋ ਪਤਾ ਕੀ ਗੱਲ ਹੈਗੀ ਭਾਜੀ ਯਾਰ ਤੁਹਾਡੀ ਬਦਾਨ ਵੀ ਜਾ ਰਹੇ ਹਾਂ ਇਹ ਤਾਂ ਭਾਜੀ ਨੂੰ ਤਾਂ ਪਲੀਜ਼ ਮੈਂ ਕਹਣਾ ਵੈਰੀ ਗੁੱਡ ਸਰ ਪਲੀਜ਼ ਆਓ ਆਓ ਸਰ ਆਓ ਜ਼ੋਰਦਾਰ ਤਾਲੀ ਸਰ ਉਹ ਕਹਿੰਦਾ ਜੀ ਬੈਠੋ ਸਰ ਅੱਜ ਸਭ ਨੂੰ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਸਭ ਇੱਕ ਨਾਮ ਹੀ ਹੈ ਜੀ ਕੋਈ ਫਰਕ ਨਹੀਂ ਹੈਗਾ ਜੀ ਨਹੀਂ ਆਪਾਂ ਭਾਜੀ ਬਾਦਿਆਂ ਦੀ ਭਾਵਨਾ ਹੈ ਕਿਉਂ ਜੀ ਨਹੀਂ ਨਹੀਂ ਕੋਈ ਚੱਕਰ ਨਹੀਂ ਦੇਖੋ ਜੀ ਅੱਜ ਫਿਨੋਲੈਕਸ ਦੀ ਕੰਪਨੀ ਵੱਲੋਂ ਤੇ ਗੋਪਾਲ ਜੀ ਤਰਫੋਂ ਆਪਾਂ ਨੂੰ ਇਕੱਠੇ ਹੁੰਦਾ ਮੌਕਾ ਮਿਲਿਆ ਇਹ ਅਕਸਰ ਹੀ ਥੋੜੇ ਥੋੜੇ ਦਿਨਾਂ ਬਾਅਦ ਗੋਪਾਲ ਜੀ ਨੂੰ ਵੈਸੇ ਸ਼ੌਂਕ ਹੈਗਾ ਵੈਸੇ ਬੜਾ ਪ੍ਰੇਮ ਪਿਆਰ ਹੈਗਾ ਨਾ ਹਰ ਬੰਦੇ ਨਾਲ ਕੀ ਪਰ ਹਰ ਪਰੰਪਰਾ ਨਾਲ ਪਿਆਰ ਰਹਿੰਦਾ ਹੈਗਾ ਤੇ ਗੋਪਾਲ ਜੀ ਬੜਾ ਪ੍ਰੇਮ ਪਿਆਰ ਆਪਣੇ ਰੱਖਦੇ ਨੇ ਆਪਣੇ ਨਾਲ ਤੇ ਅਚਾਨਕ ਮੀਟਿੰਗ ਇਹਨਾਂ ਨੇ ਰੱਖ ਲਈ ਇਹਨਾਂ ਨੇ ਇਹ ਤਾਂ ਪਹਿਲੇ ਕੋਈ ਪਲੈਨਿੰਗ ਹੁੰਦੀ ਹੈ ਹਫ਼ਤਾ 10 ਦਿਨ ਪਹਿਲੇ ਅਚਾਨਕ ਇਹਨਾਂ ਨਾਲ ਪ੍ਰੇਮ ਪਿਆਰ ਜ਼ਿਆਦਾ ਹਰ ਬੰਦੇ ਦਾ ਹੈਗਾ ਜੀ ਇਹ ਸਰ ਗੋਪਾਲ ਦੇ ਜੀ ਦੇ ਨਾਲ ਜ਼ੋਰਦਾਰ ਤਾੜੀਆਂ ਜਿਸ ਤਰ੍ਹਾਂ ਕਿ ਇਹਨਾਂ ਨੇ ਬਹੁਤ ਅੱਛੇ ਢੰਗ ਨਾਲ ਦੱਸ ਰਹੇ ਨੇ ਭਾਈ ਸਾਹਿਬ
ਬਈ ਸਾਡੀ ਫਿਰਲੈਕਸ ਦੀ ਪਾਈਪ ਕਹਿੰਦੇ ਕਹਿੰਦੇ ਸ਼ੱਕ ਦੀ ਕੋਈ ਗੱਲ ਨਹੀਂ ਹੈਗੀ ਜੀ ਪਾਈਪਾਂ ਆਪਾਂ ਸਾਰੀਆਂ ਲਾਈਆਂ ਨੇ ਵੈਕਟਰ ਤੋਂ ਸ਼ੁਰੂ ਹੋ ਕੇ ਆਪਾਂ ਸੁਪਰੀਮ ਟਿਕਣ ਹਰ ਤਰ੍ਹਾਂ ਲਾਈਆਂ ਨੇ ਪਾਈਪਾਂ ਪਰ ਮੈਂ ਹੁਣ ਵੀ ਦੋ ਕੋਠੀਆਂ ਕਰ ਰਿਹਾ ਮੈਂ ਠੀਕ ਹੈ ਨਾ ਫਿਰਲੈਕਸ ਹੀ ਕਰ ਰਿਹਾ ਮੈਂ ਲੇਕਿਨ ਇਹ ਪਾਈਪ ਦਾ ਕੋਈ ਜਵਾਬ ਨਹੀਂ ਦਿੰਦਾ ਜੋ ਇਹਦਾ ਮਟੀਰੀਅਲ ਹੈ ਜੋ ਇਹਦੀ ਫਿਨਿਸ਼ਿੰਗ ਹੈ ਜੋ ਇਹਦੀ ਪਕੜ ਹੈ ਠੀਕ ਹੈ ਆਮ ਮੈਂ ਕਹੀ ਰਹੀ ਹੈ ਜੱਜਮੈਂਟ ਕੀਤੀ ਹੈ ਵੀ ਕੋਈ ਆਪਾਂ ਸੋਲੂਸ਼ਨ ਲਾ ਕੇ ਚਾਰ ਇੰਚ ਤਿੰਨ ਇੰਚ ਟੀ ਲਾ ਦਈਏ ਨਾ ਤੇ ਆਪਾਂ ਨੂੰ ਕੱਢਣੀ ਪੈ ਜਾਵੇ ਕੱਢ ਕੇ ਫਿਰ ਵੀ ਮਤਲਬ ਬਲੇਡ ਨਾਲ ਕੱਟ ਕੇ ਪੇਚਕਸ ਨਾਲ ਆਪਾਂ ਟੀ ਐਲਬੋ ਕੰਮ ਲੈ ਸਕਦੇ ਹਾਂ ਲੇਕਿਨ ਫਿਰਲੈਕਸ ਦੀ ਇੱਕ ਚੀਜ਼ ਵੇਖੀ ਹੈ ਇਹ ਲੱਗ ਗਈ ਨਾ ਜੀ ਕਿਸੇ ਚੀਜ਼ ਦੇ ਵਿੱਚ ਤੁਸੀਂ ਜੇ ਰੇਗ ਮਾਰਵਾ ਵੈਸੇ ਲਾਓ ਤੁਸੀਂ ਦੁਬਾਰਾ ਬਾਅਦ ਕੱਢ ਨਹੀਂ ਸਕਦੇ ਨਹੀਂ ਕਰ ਸਕਦੇ ਕੀ ਬਾਤ ਬਿਲਕੁਲ ਨਹੀਂ ਉਹ ਕੰਮ ਮੈਂ ਐਕਸਪੈਰੀਮੈਂਟ ਕੀਤਾ ਵੀ ਇੱਕ ਮੈਂ ਇੱਕ ਮੈਂ ਉੱਥੇ ਕੰਮ ਕਰਦਾ ਕੋਠੀ ਰੋਇਲ ਸਿਟੀ 'ਚ ਮੈਂ ਐਕਸਪੈਰੀਮੈਂਟ ਕੀਤਾ ਵੀ ਮੈਂ ਤਾਂ ਲੱਗੇ ਕੱਢਦੇ ਹਾਂ ਤੇ ਮੈਂ ਕਿਹਾ ਚੱਲੇ ਵੀ ਨਿਕਲ ਹੀ ਜਾਏਗੀ ਪਰ ਬਾਬਾ ਮੈਂ ਬੜੀ ਕੋਸ਼ਿਸ਼ ਕੀਤੀ ਇੱਕ ਅੱਧਾ ਪੀਸ ਨਿਕਲਿਆ ਉੱਪਰ ਦੇ ਐਲਬੋ ਕਹਿੰਦੀ ਟੁੱਟ ਗਈ ਮੈਂ ਕਿਹਾ ਸਾਡੇ ਜੈ ਰਾਮ ਜੀ ਸੋ ਇਹ ਗੱਲ ਹੈਗੀ ਹੈ ਵੀ ਦੇਖੋ ਜੀ ਕੁਆਲਿਟੀ ਹੈਗੀ ਹੈ ਉਹ ਭਾਈ ਸਾਹਿਬ ਨੇ ਕਿਹਾ ਨਾ ਜੀ ਡਾਕਟਰ ਲਿਖ ਕੇ ਜਾਂਦਾ ਦਵਾਈ ਦਵਾਈ ਡਾਕਟਰ ਲਿਖੀ ਚਲਦੀ ਹੈ ਕੰਪਨੀਆਂ ਦਾ ਜੇ ਮੈਡੀਕਲ ਵਾਲਾ ਕਹਿੰਦਾ ਨਹੀਂ ਜੀ ਮੇਰੇ ਕੋਲ ਆਹ ਸਾਲਟ ਨਹੀਂ ਹੈਗਾ ਕੰਪਨੀ ਲੱਗ ਗਏ ਸਾਲਟ ਤੋਂ ਬਰਾਬਰ ਹੈ ਜੀ ਤੇ ਕਈ ਤਾਂ ਜਿਹੜੇ ਹੁੰਦੇ ਨੇ ਨਾੜੀ ਦੇ ਯਾਰ ਅਸਰ ਤਾਂ ਕਰ ਜਾਏਗੀ ਨਾ ਮੇਰੇ ਵਰਗਾ ਨਾੜੀ ਬੰਦਾ ਹੋਵੇਗਾ ਹਾਂ ਹਾਂ ਤੇਰਾ ਸਿਰ ਪਿੱਟ ਸਹੀ ਹੋ ਜਾਏਗਾ ਤੇਰਾ ਬਦਨ ਦਰਦ ਸਹੀ ਹੋ ਜਾਏਗਾ ਕੋਈ ਬੰਦਾ ਕਹਿੰਦਾ ਨਾ ਜੀ ਇਹ ਕੰਪਨੀ ਇਹ ਸਾਲਟ ਲੈਣਾ ਉਹ ਗੱਲ ਆ ਜੀ ਡਾਕਟਰ ਲਈ ਆਪਾਂ ਇੱਕ ਸਾਲ ਡਾਕਟਰ ਨੇ ਕਿਹਾ ਬਿਲਕੁਲ ਸਹੀ ਹੈਗਾ ਉਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਸਟਮਰ ਨੂੰ ਕਿਸ ਤਰ੍ਹਾਂ ਕਹਿਣਾ ਵੀ ਅਸੀਂ ਮਾਲ ਆਹੀ ਲਾਉਣਾ ਅਸੀਂ ਬਿਲਕੁਲ ਸਹੀ ਠੀਕ ਹੈ ਜੀ ਸੋ ਕਹਿੰਦਾ ਗੋਪਾਲ ਜੀ ਕੋਲ ਬੜਾ ਸਟਾਕ ਪਿਆ ਉਸ ਪਰਮਾਤਮਾ ਦੀ ਕਿਰਪਾ ਨਾਲ ਗੋਪਾਲ ਜੀ ਅੱਛੇ ਨੇਕਦਰ ਇਨਸਾਨ ਹੈਗੇ ਨੇ ਇਮਾਨਦਾਰ ਹੈਗੇ ਨੇ ਇਹਨਾਂ ਦੀ ਕਰਮ ਦੀ ਹਰਾ ਫਿਰ ਨਹੀਂ ਚੱਲਦੀ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਬਿਲਕੁਲ ਸਹੀ ਤੋ ਤੁਸੀਂ ਵੱਧ ਤੋਂ ਵੱਧ ਜ਼ਿਆਦਾ ਮਤਲਬ ਗੋਪਾਲ ਜੀ ਤੁਸੀਂ ਸਪੋਰਟ ਕਰੋ ਜਿਸ ਤਰ੍ਹਾਂ ਨੇ ਕਿਹਾ ਮੈਨੂੰ ਦਿਖਾਇਆ ਸਟਾਕ ਇਹਨਾਂ ਨੇ ਮੈਂ ਕਦੇ ਗਹਿਣ ਦੀ ਕਢਾਉਣ ਇੱਥੇ ਮੈਨੂੰ ਕਹਿੰਦਾ ਚਲੋ ਜੀ ਸੁਰਜੀਤ ਜੀ ਨਾਲ ਲੱਗੇ ਸੀਗੇ ਅਸੀਂ ਕਢਾਉਣ ਵੇਖ ਕੇ ਆਇਆ ਸਾਡਾ ਬੜਾ ਦਿਲ ਮਤਲਬ ਖੁਸ਼ ਹੋਇਆ ਵੀ ਐਟ ਅ ਟਾਈਮ ਤੁਸੀਂ ਕਹਿੰਦਾ ਇੱਕ ਨੇ ਦੋ ਨੇ ਪੰਜ ਨੇ 10 ਕੋਠੀ ਮੇਰੇ ਕੋਲ ਸਮਾਨ ਲੈਣ ਆ ਜਾਵੇ ਨਾ ਹੈਗਾ ਇੱਕੋ ਕੰਪਨੀ ਚਾਹੇ ਮੇਰੇ ਕੋਲ ਸੁਪਰੀਮ ਹੈ ਚਾਹੇ ਮੇਰੇ ਕੋਲ ਫਿਨਲੈਕਸ ਹੈ ਚਾਹੇ ਮੇਰੇ ਕੋਲ ਪ੍ਰਿੰਸ ਹੈ ਜਿਹੜੀ ਮੈਂ ਗੱਲ ਕਰ ਰਿਹਾ ਜੀ ਮੈਂ ਬਿਲਕੁਲ ਸਹੀ ਹੈ ਉਹਦੇ ਕੋਲ ਸਟਾਕ ਕਿਉਂਕਿ ਇਹ ਗੱਲ ਇਸ ਤਰ੍ਹਾਂ ਹੁੰਦਾ ਜੀ ਇਹ ਗੱਲ ਬਿਲਕੁਲ ਸਹੀ ਹੈ 1200 ਫੁੱਟ ਜਿਹੜੀ ਪਾਈਪ ਲਾਈ ਹੈ ਨਾ ਦੋ ਇੰਚ ਮੇਰੇ ਸਟਾਕ ਪਿਆ ਦੇ ਬਿਲਕੁਲ ਸਹੀ ਹੈ 700 ਫੁੱਟ ਉਹਨੂੰ ਕੋਈ ਨਿਕਲੀ ਸੀ ਬਾਅਦ ਚ ਇਹਨੇ ਮੰਗਾ ਕੇ ਦਿੱਤੀ ਸੀ ਸਰ ਇਹਨਾਂ ਦੇ ਜਿਹੜੇ ਸਰ ਗਣੇਸ਼ ਜਿਹੜੀ ਕੰਪਨੀ ਹੈ ਨਾ ਸਰ ਇਹਨਾਂ ਦਾ ਵੀ ਇਹੀ ਰੂਲ ਹੈ ਸਰ ਸਰ ਆਪਾਂ ਤੁਸੀਂ ਸਰ ਮੇਰੇ ਤੋਂ ਜ਼ਿਆਦਾ ਜਾਣਦੇ ਹੋ ਬਹੁਤ ਹੀ ਜ਼ਿਆਦਾ ਜਾਣਦੇ ਆ ਕਿ ਅਜੇ ਜਿਹੜੀ ਫਿਟਿੰਗ ਹੈ ਸਰ ਮੰਨ ਲਓ 2 ਇੰਚ ਦੀ ਫਿਟਿੰਗ ਹੈ ਫਿਟਿੰਗ ਮਤਲਬ ਆਪਾਂ ਕੱਲਾ ਐਮਟੀ ਮੰਗਾ ਲਿਆ ਉਹ ਫਿਟਿੰਗ ਪੂਰੀ ਨਹੀਂ ਹੋਈ ਜੀ ਪ੍ਰੋਪਰ ਹੈਗਾ ਜੀ ਬਿਲਕੁਲ ਸਹੀ ਗੱਲ ਹੈ ਜੀ ਪਹਿਲਾਂ ਦੀ ਗੱਲ ਹੈ ਮੈਂ ਸਭ ਤੋਂ ਜ਼ਿਆਦਾ 40 ਡਿਗਰੀ ਯੂਜ਼ ਕਰਦਾ 45 ਡਿਗਰੀ ਸਭ ਤੋਂ ਜ਼ਿਆਦਾ ਆਏ ਹੋਣੇ ਨੇ ਹਾਂਜੀ ਹਾਂ ਦੁਕਾਨ ਤੋਂ ਠੀਕ ਹੈ ਸਭ ਤੋਂ ਜ਼ਿਆਦਾ ਮੈਂ 40 ਡਿਗਰੀ ਯੂਜ਼ ਕਰਦਾ ਵੈਰੀ ਗੁੱਡ ਐਲਬੋ ਵੀ ਛੱਡ ਗਿਆ ਸੀ 40 ਡਿਗਰੀ ਤੇ ਹੋ ਗਿਆ 41 ਆਈਟਮਾਂ ਭੇਜੀਆਂ ਮੈਨੂੰ ਬੰਦੇ ਨੇ ਵੀ 41 ਆਈਟਮਾਂ ਫਿਟਿੰਗ ਦੀਆਂ ਮੈਨੂੰ ਐਸ ਵੀ ਸ਼ਾਇਦ ਨਾ ਪੂਰੀਆਂ ਹੋਣ ਹਾਂਜੀ ਤੇ 41 ਦੇ 41 ਆਈਟਮਾਂ ਮੈਂ ਉਹਨੂੰ ਪੂਰੀਆਂ ਕਰਕੇ ਭੇਜੀਆਂ ਜੀ ਸੀਟ ਦੀ ਸਭ ਤੋਂ ਪਹਿਲੇ ਤਾਂ ਆਪਾਂ ਜਿਹੜੇ ਪਾਣੀ ਸੇਵਿੰਗ ਪਾਣੀ ਦੀ ਬਚਤ ਕਰਨੀ ਨਾ ਉਹ ਆਪਣੇ ਤੋਂ ਮੁਹਿੰਮ ਸ਼ੁਰੂ ਕਰੋ ਤੁਸੀਂ ਅੱਜ ਕੱਲ੍ਹ ਤਕਰੀਬਨ 70 ਲੋਕਾਂ ਦੇ ਸਮਰਸੀਬਲ ਲੱਗ ਚੁੱਕੇ ਨੇ ਜਿਹਦੀ ਕੰਸਟਰਕਸ਼ਨ ਚਾਹੇ ਛੋਟੇ ਲੈਵਲ ਦੀ ਸ਼ੁਰੂ ਹੁੰਦੀ ਹੈ ਨਾ ਸਮਰਸੀਬਲ ਪਹਿਲੇ ਚੱਲਦਾ ਉਹਨਾਂ ਦੇ ਜਿਹੜੀ ਓਵਰ ਫਲੋ ਸਿਸਟਮ ਹੈਗਾ ਨਾ ਉਹਨਾਂ ਨੂੰ ਤੁਸੀਂ ਅਲਾਰਮ ਲਾ ਕੇ ਦਿਓ ਤੁਸੀਂ ਰਿਕਮੈਂਡ ਕਰੋ ਵੀ ਅਲਾਰਮ ਲੱਗੇਗਾ ਕਿਉਂਕਿ ਅਲਾਰਮ ਦੇ ਵਿੱਚ ਕੀ ਹੁੰਦਾ ਵੀ ਇੱਕ ਮਿੰਟ ਵੀ ਟੈਂਕੀ ਨੂੰ ਵੱਧ ਤੋਂ ਚੱਲ ਗਈ ਨਾ 70 ਲੀਟਰ ਪਾਣੀ ਖਤਮ ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਨਾ ਪਾਣੀ ਦੀ ਬੜੀ ਵੈਲਿਊ ਪੈਣ ਵਾਲੀ ਹੈ ਨੈਕਸਟ ਜਿਹੜਾ ਕੋਈ ਵਾਰ ਹੋਣਾ ਨਾ ਜੀ ਇਹ ਪਾਣੀ ਦੇ ਵਾਰ ਹੋਣਾ ਬਿਲਕੁਲ ਸਹੀ ਠੀਕ ਹੈ ਨਾ ਜੀ ਪਹਿਲੇ ਇੱਕ ਸੀਰੀਅਲ ਪਿੱਛੇ ਆਇਆ ਸੀਗਾ ਇੱਕ ਆਉਂਦਾ ਸੀਗਾ ਉਹਨਾਂ ਨੇ 2050 'ਚ ਲੈ ਕੇ ਗਏ ਸੀ ਉਹ ਬੈਗ ਵੀ ਪਾਣੀ 2050 ਦੇ ਵਿੱਚ ਨਾ ਮਤਲਬ ਪਾਣੀ ਦੀ ਕਮੀ ਹੋਵੇਗੀ ਉਹਨਾਂ ਵਿਖਾਇਆ ਸੀ ਵੀ ਜ਼ਿੰਦਗੀ ਕਿਸ ਤਰ੍ਹਾਂ ਹੋਵੇਗੀ ਕਿਵੇਂ ਕੰਮ ਚੱਲੇਗਾ ਕਿਵੇਂ ਰਿਸ਼ਤੇ ਹੋਣਗੇ ਕਿਵੇਂ ਕੀ ਹੋਵੇਗਾ ਉਹ ਸਾਰਾ ਐਪੀਸੋਡ ਦਿਖਾਇਆ ਸੀ ਉਹਨਾਂ ਨੇ ਉਹ ਹਰ ਇੱਕ ਨੂੰ ਕਹੋ ਤੁਸੀਂ ਇਹ ਸੁਜੈਸਟ ਕਰੋ ਤੁਸੀਂ ਵੀ ਆਪਾਂ ਪਾਣੀ ਦੀ ਬਚਤ ਕਰਨੀ ਹੈ ਅਲਾਰਮ ਤੁਸੀਂ ਆਪਾਂ ਆਪ ਲਾ ਵੀ ਲੈਣਾ ਕੋਈ ਵੱਡੀ ਗੱਲ ਨਹੀਂ ਹੈ ਇਹਦੇ 'ਚ ਆਪ ਲਾ ਕੇ ਦਿਓ ਡਾਊਨ ਕਰਕੇ ਦਿਓ ਵੀ ਜਦੋਂ ਅਲਾਰਮ ਵੱਜੇ ਨਾਲ ਦੇ ਮੋਟਰ ਬੰਦ ਕਰ ਦਿਓ ਹੁਣ ਲੋਕਾਂ ਕੋਲ ਜਾਈਦੇ ਸਾਡੇ ਪਿੱਛੇ ਬੈਕ ਸਾਈਡ ਤੇ ਕਾਫੀ ਨਾਮੀ ਬੰਦੇ ਹੈਗੇ ਨੇ ਠੀਕ ਹੈ ਨਾ ਸ਼ਹਿਰ ਦੇ ਪ੍ਰਧਾਨ ਨੇ ਕੇਵਲ ਕਮਰਾ ਜੀ ਠੀਕ ਹੈ ਉਹਨਾਂ ਦੇ ਗਲੀ ਮਕਾਨ ਹੈਗਾ ਇਸ ਪਾਸੇ ਗਲੀ ਪਹਿਲੇ ਬਾਅਦ ਟੈਂਕੀ ਹੈ ਤੁਸੀਂ ਹੁਣ ਚੱਲਦੇ ਰਹੋ 5:30 ਵੱਜ ਗਏ 6 ਚੱਲਦੇ ਰਹੋ ਉਹ ਟੈਂਕੀ ਚਲਾਤੀ ਮੋਟਰ ਨਾਲ ਟੈਂਕੀ ਹੋ ਰਹੀ ਜੇ 1 ਘੰਟਾ 2 ਘੰਟੇ 3 ਘੰਟੇ ਉਹ ਗਲੀ ਤਲਾ ਲੱਗ ਜਾਂਦਾ ਉਹ ਫਿਰ ਕੋਈ ਸਾਹਮਣੇ ਪੜੋਸੀ ਕਹਿੰਦਾ ਕਹਿੰਦਾ ਆਂਟੀ ਜੀ ਫੋਨ ਕਰਦੇ ਮੋਟਰ ਬੰਦ ਕਰ ਦਿਓ ਜੀ ਤਾਂ ਮੋਟਰ ਬੰਦ ਹੁੰਦੀ ਉਹਦਾ ਕੀ ਫਾਇਦਾ ਜੀ ਇਹ ਭਾਈ ਸਾਹਿਬ ਇਹ ਜਿਹੜਾ ਪਾਣੀ ਦੀ ਬਚਤ ਹੈ ਨਾ ਅੱਜ ਤੁਸੀਂ ਕਰਵਾ ਲਓਗੇ ਨਾ ਅੱਜ ਤੁਸੀਂ ਜੇ ਮੁਹਿੰਮ ਚ ਚੱਕੋਗੇ ਤੁਸੀਂ ਤੇ ਆਪਣੇ ਬੱਚਿਆਂ ਵਾਸਤੇ ਸਹੀ ਰਹੇਗਾ ਵੈਰੀ ਗੁੱਡ ਜੀ ਤਾਂ ਕੀ ਹੋਏਗਾ ਆਪਾਂ ਜਿੰਦਗੀ ਆਪਣੇ ਹੱਥ ਲਵਾਂਗੇ ਜੀ
ਕੋਸ਼ਿਸ਼ ਕਰਾਂ ਜੀ ਕਿ ਆਉਣ ਵਾਲੇ ਬੱਚੇ ਸਾਹਮਣੇ ਆਪਾਂ ਨੂੰ ਦੋਸ਼ ਆਪਾਂ ਨੂੰ ਦੇਣਗੇ ਵੀ ਸਾਡੇ ਮਾਂ ਪਿਓ ਸਾਡੇ ਪੇਰੈਂਟ ਸਾਡੇ ਵਾਸਤੇ ਪਾਣੀ ਛੱਡ ਕੇ ਨਹੀਂ ਗਏ ਹੁਣ ਤਾਂ ਪਾਣੀ ਆਪਣੇ ਖੁੱਲ੍ਹਾ ਹੈਗਾ ਹਰ ਕੋਈ ਪਾਣੀ ਖੁੱਲ੍ਹਾ ਵਰਤੀ ਜਾਂਦਾ ਪਾਣੀ ਖੁੱਲ੍ਹਾ ਰਹਿਣਾ ਨਹੀਂ ਏਦਾਂ ਇਹ ਜਿਵੇਂ ਧਰਤੀ ਪਾਣੀ ਨਿਕਲੀ ਜਾਂਦਾ ਨਾ ਪਾਣੀ ਕੰਮ ਖਤਮ ਹੋਈ ਜਾਂਦਾ ਕਿਸੇ ਟਾਈਮ ਪਾਣੀ ਹੁੰਦਾ ਸੀ 5 ਫੁੱਟ 7 ਫੁੱਟ ਦਾ ਲੈਵਲ ਹੁੰਦਾ ਸੀਗਾ ਮੇਰੇ ਫਾਦਰ ਸਾਹਿਬ ਨਲਕਿਆਂ ਦਾ ਕੰਮ ਕਰਦੇ ਰਹੇ ਨੇ ਅਸੀਂ ਕਹਿੰਦਾ 15 ਫੁੱਟ ਦਾ ਨਲਕਾ ਲਾ ਕੇ ਜੀ ਆ ਜਾਂਦੇ ਸੀਗੇ ਅੱਜ ਹੁਣ 40 ਫੁੱਟ ਦਾ ਲੈਵਲ ਹੈਗਾ ਆਪਣਾ ਇਹ ਦਿਨ ਦਿਨ ਡਾਊਨ ਹੋਵੇਗਾ ਤੇ ਪਾਣੀ ਘੱਟ ਮਿਲੇਗਾ ਆਪਾਂ ਬਠਿੰਡਾ ਸਰ ਕੁਛ ਏਰੀਆ 200 ਵੀ ਹੈਗਾ ਜੀ ਜਲੰਧਰ ਹੈਗਾ ਜੀ ਬਠਿੰਡਾ ਏਰੀਆ ਦੇ ਵਿੱਚ ਆ ਗਏ ਬਠਿੰਡਾ ਮਲੋਡ ਦੇ ਵਿੱਚ ਸਿਰਫ 50 ਕਿਲੋਮੀਟਰ ਦਾ ਫਰਕ ਹੈ ਲੇਕਿਨ ਬਠਿੰਡਾ ਦੇ ਵਿੱਚ ਕਈ ਏਰੀਆ ਐਸੇ ਹੀ 200 ਫੁੱਟ ਪਾਈਪ ਪੈਣ ਲੱਗ ਗਏ ਹਾਂਜੀ ਹਾਂਜੀ ਹੁਣ ਜਲੰਧਰ ਸਮਰਸੀ ਨੂੰ ਬਹੁਤ ਕਰਾਣਾ ਸੀ ਪਿੱਛੇ ਬ੍ਰਦਰ ਨੇ ਕਿ ਸਾਡੇ ਪਾਣੀ ਖਾਣ ਲੱਗ ਪਏ ਸਾਨੂੰ ਤੂੰ ਰਹਿ ਦੇ ਕਿਵੇਂ ਕਰੀਏ ਜੀ ਉੱਥੇ ਤਾਂ ਬੰਦਾ ਆਇਆ ਕਹਿ ਕੇ ਕਹਿੰਦਾ ਵੀ ਤੁਹਾਡਾ 200 ਫੁੱਟ ਬੋਰ ਹੋਏਗਾ ਕੀ ਹਾਲ ਹੈ ਦੇਖੋ 200 ਫੁੱਟ ਕਹਿੰਦਾ ਬੋਰ ਹੋਵੇਗਾ ਉਹ ਫਿਰ ਤਾਂ ਉਹਨਾਂ ਦਾ ਬਾਈ 50000 ਰੁਪਇਆ ਲੱਗ ਗਿਆ ਉਹਨਾਂ ਦਾ ਕੱਲਾ ਬੋਰ 50000 ਰੁਪਇਆ ਉਹਨਾਂ ਲੱਗ ਗਿਆ ਬੋਰ ਕਰਾਉਣ ਦਾ ਦੇਖੋ ਕਿੱਡੀ ਹੈਂਡ ਪੰਪ ਖਤਮ ਹੀ ਹੋ ਗਿਆ ਜਲੰਧਰ ਜੀ ਹੈਂਡ ਪੰਪ ਦਾ ਨਾ ਹੀ ਕੋਈ ਨਹੀਂ ਹੋਤੇ ਜੀ ਸਬਮਰਸੀਬਲ ਮੋਟਰ ਹੈ ਸਬਮਰਸੀਬਲ ਮੋਟਰ ਲੋਕਾਂ ਨੇ ਲਵਾਈ ਹੋਈ ਹੈ 200 250 ਫੁੱਟ ਤੱਕ ਜਾ ਰਹੇ ਨੇ ਇੱਥੇ ਤਾਂ ਅਗਲਾ ਸਵੇਰ ਲੱਗਦਾ ਹੈ 40 ਫੁੱਟ ਤੇ ਪਾਣੀ ਹੀ ਗਾ 90 ਫੁੱਟ ਬੋਰ ਕਰਕੇ ਸ਼ਾਮ ਨੂੰ ਬਾਹਰ ਹੀ ਪ੍ਰਸ਼ਾਦ ਵੰਡ ਦੇ ਉੱਤੇ ਲਿਓ ਲੜਵਾ ਪ੍ਰਸ਼ਾਦ ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਤਾਂ ਹੀ ਬਚੇਗਾ ਨਾ ਜੇ ਆਪਾਂ ਉਹਦੀ ਕੇਅਰ ਕਰਾਂਗੇ ਤਾਂ ਪਾਣੀ ਦੀ ਤਾਂ ਹੀ ਬਚੇਗਾ ਤਾਂ ਹੀ ਬਚੇਗਾ ਪਾਣੀ ਨਾ ਜੀ ਇਹ ਮੈਂ ਤੁਹਾਡੇ ਕੋਲ ਵਾਅਦਾ ਲੈਣਾ ਚਾਹਨਾ ਵੀ ਅੱਜ ਕੀ ਤੁਸੀਂ ਸਾਰੇ ਗਾਕਣ ਜਾ ਕਹੋਗੇ ਵੀ ਟੈਂਕੀ ਕਦੋਂ ਓਵਰਫਲੋ ਨਹੀਂ ਹੁੰਦੇ ਸਭ ਨੂੰ ਅਲਾਰਮ ਤੁਸੀਂ ਅਲਾਰਮ ਨੂੰ ਰਿਕੁਐਸਟ ਕਰਨਾ ਵੀ ਅਲਾਰਮ ਸਭ ਨੇ ਲਾਣਾ ਵੀ ਟੈਂਕੀ ਭਰ ਗਈ ਹੈ ਮੋਟਰ ਬੰਦ ਕਰ ਦਿਓ ਚਲੋ ਆਟੋਮੈਟਿਕ ਲਵਾ ਦਿਓ ਆਟੋਮੈਟਿਕ ਸਿਸਟਮ ਬਣਾ ਜੇ ਆਟੋਮੈਟਿਕ ਲਵਾਏ ਸਭ ਤੋਂ ਵਧੀਆ ਫੁੱਲ ਆਟੋਮੈਟਿਕ ਲਵਾਓ ਇੱਕ ਹੀ ਆਟੋਮੈਟਿਕ ਗੱਲ ਕੀਤੀ ਸਿਸਟਮ ਬੜਾ ਵਧੀਆ ਅਗਲੇ ਨੂੰ ਸਲਾਹ ਦਿਓ ਫੁੱਲ ਆਟੋਮੈਟਿਕ ਲਾਓ ਜੀ ਟੈਂਕੀ ਖਤਮ ਹੋਈ ਨਾ ਮੋਟਰ ਆਪਣੇ ਆਪ ਚੱਲ ਜਾਣੀ ਹੈ ਟੈਂਕੀ ਭਰ ਗਈ ਆਟੋਮੈਟਿਕ ਬੰਦ ਸਿਸਟਮ ਇਹ ਲਵਾ ਲਓ ਮੇਰੇ 5-6 ਘਰਾਂ ਲੱਗਿਆ ਹੋਇਆ ਮੈਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਮੈਂ ਸਾਨੂੰ ਸਿਸਟਮ ਬੜਾ ਵਧੀਆ ਹੈਗਾ ਇੱਕ ਬੂੰਦ ਨਹੀਂ ਓਵਰ ਹੁੰਦੀ ਇਹਨਾਂ ਦੀ ਹੁਣ ਮੈਂ ਆਪਦੀ ਗੱਲ ਕਰਨਾ ਮੈਂ ਸਵੇਰ ਉੱਠਾਂਗਾ ਨਾ ਜੀ ਸਰਦੀ ਹੋਵੇ ਗਰਮੀ ਹੋਵੇ ਪੰਛੀਆਂ ਨੂੰ ਪਾਣੀ ਦੇ ਕੇ ਦਾਣਾ ਪਾ ਕੇ ਟੈਂਕੀ ਮੇਰੀ ਨੀਵੀਂ ਹੈ ਮੈਂ ਚੈੱਕ ਕਰਨ ਕਿੰਨੀ ਹੈ ਕਿ ਟੈਂਕੀ ਕੀ ਪਾਉਣੀ ਮੈਂ ਥੱਲੇ ਜਾਣਾ ਮੋਟਰ ਚੱਲਣ ਦੇਣੀ ਹੈ ਆਪਦਾ ਬ੍ਰਸ਼ ਵਗੈਰਾ ਕੀਤਾ ਪਰ ਜਿੰਨੀ ਭਰ ਗਈ 5-7 ਮਿੰਟਾਂ ਵਿੱਚ ਟੁੱਲੂ ਪੰਪ ਲੱਗਿਆ ਹੈ ਮੈਂ ਕਦੇ ਟੈਂਕੀ ਹੋਰ ਹੋਣੀ ਕਿੰਨੀ ਜਿਸ ਦਿਨ ਹੋਰ ਹੋ ਜਾਣਾ ਮੈਨੂੰ ਬੜਾ ਮਹਿਸੂਸ ਹੁੰਦਾ ਹੈ ਅੱਜ ਯਾਰ 2 ਬਾਲਟੀਆਂ ਗਈਆਂ ਪਾਣੀ ਦੀਆਂ ਮਾੜਾ ਹੋ ਗਿਆ ਯਾਰ ਇਹਦਾ ਪਾਣੀ ਦਾ ਅਰਥ ਕੁਛ ਆਇਆ ਨਹੀਂਗਾ ਇਸ ਕਰਕੇ ਨਾ ਆਪਾਂ ਪਾਣੀ ਦੀ ਸੇਵਿੰਗ ਜ਼ਰੂਰ ਕਰਨੀ ਹੈ ਤੇ ਬਾਕੀ ਤੁਹਾਨੂੰ ਕਿਹਾ ਮੈਂ ਅੱਗੇ ਤੁਸੀਂ ਗੋਪਾਲ ਜੀ ਦੀ ਜਿੰਨੇ ਪਲੰਬਰ ਇੱਥੇ ਬੈਠੇ ਆ ਬੜੇ ਇੱਜ਼ਤ ਮਾਨ ਪਿਆਰ ਨਾਲ ਆਪਾਂ ਨੇ ਇਹਨਾਂ ਨੂੰ ਅੱਜ ਇਨਵਾਈਟ ਕੀਤਾ ਹੈ ਠੀਕ ਹੈ ਨਾ ਇਹਨਾਂ ਤੁਸੀਂ ਪੂਰਾ ਸਹਿਯੋਗ ਦਿਓ ਕਿਆ ਵਰਾਇਟੀ ਦੀ ਗੱਲ ਹੈ ਵਰਾਇਟੀ ਇਹਨਾਂ ਕੋਲ ਬਥੇਰੀ ਹੈ 5-7 ਕੋਠਿਆਂ ਦਾ ਮਾਲ ਇੱਕ ਟਾਈਮ ਵਿੱਚ ਇੱਕੋ ਦਿਨੇ ਚ ਕੱਢ ਸਕਦੇ ਨੇ ਜੀ ਕੋਈ ਵੱਡੀ ਗੱਲ ਨਹੀਂ ਜੀ ਤੇ ਗਾਹਕ ਨੂੰ ਮਤਲਬ ਇਹ ਵੀ ਲਾਈਨ ਤੇ ਲਿਆਣਾ ਜਾਂ ਮਤਲਬ ਇੱਕ ਕੰਪੈਲ ਵੀ ਕਹਿ ਲਓ ਸੁਜੈਸਟ ਵੀ ਕਹਿ ਲਓ ਹੁਣ ਕਈ ਜਿਹੜੇ ਗਾਹਕ ਚਲਦੀ ਆਪਣੀ ਨਹੀਂ ਜੀ ਆਪਾਂ ਗੋਪਾਲ ਕੋਲ ਮਾਲ ਲੈਣਾ ਜੀ ਕਹਿੰਦਾ ਲੈ ਲੈਣਾ ਠੀਕ ਹੈ ਜੀ ਹਾਂ ਹੁਣ ਪਿੱਛੇ ਜੀ ਕਸਟਮਰ ਹੈਗਾ ਸੀਗਾ ਇੱਕ ਜੀ ਉਹ ਕਹਿੰਦਾ ਜੀ ਸਮਾਨ ਲੈਣਾ ਆਪਾਂ ਜੀ ਕਿੰਦੇ ਕੋਲ ਲਈਏ ਮੈਂ ਗੋਪਾਲ ਜੀ ਕੋਲ ਲੈ ਲਓ ਗੋਪਾਲ ਜੀ ਕੋਲ ਗੋਪਾਲ ਜੀ ਦਾ ਗੋਪਾਲ ਜੀ ਕੋਲ ਆ ਗਏ ਆ ਗਏ ਹਾਂ ਠੀਕ ਹੈ ਨਾ ਜੀ ਕੋਈ ਗਾਹਕ ਹੁੰਦੇ ਨੇ ਆਪਣੇ ਹੱਥੀ ਨਹੀਂ ਆਉਂਦੇ ਕੋਈ ਗਾਹਕ ਹੁੰਦੇ ਨੇ ਯਾਰ ਜਿੱਥੇ ਤੂੰ ਮੈਨੂੰ ਉੱਥੇ ਸਮਾਨ ਲਾਵਾਂ ਗੱਲ ਹੀ ਕੋਈ ਨਹੀਂ ਯਾਰ ਤੈਨੂੰ ਸਾਡਾ ਕੰਮ ਕਰਦੇ 15 ਸਾਲ 20 ਸਾਲ 25 ਸਾਲ ਹੋ ਗਏ ਸੋ ਇਸੇ ਤਰ੍ਹਾਂ ਇਹ ਗੱਲ ਹੈਗੀ ਤੁਸੀਂ ਗੋਪਾਲ ਜੀ ਨੂੰ ਪੂਰੀ ਸਪੋਰਟ ਕਰੋ ਤੇ ਉਹ ਇਹ ਆਪਣੀ ਫੈਕਟਰੀ ਨੇੜੇ ਕਿੱਥੇ ਹੈਗੀ ਇਹਨਾਂ ਦੀ ਦੱਸੋ ਚਲੋ ਵੀ ਕਿੰਨਾ ਵੀ ਆ ਗਏ ਸਭ ਦਾ ਸ਼ੁਕਰੀਆ ਸਰ ਧੰਨਵਾਦ ਦੇਖੋ ਮਤਲਬ ਦੇਖੋ ਪ੍ਰਧਾਨ ਜੀ ਨੇ ਵੀ ਕਿਹਾ ਬਾਈ ਬਾਈ ਲੈ ਕੇ ਚੱਲਾਂਗੇ ਦੇਖੋ ਪ੍ਰਧਾਨ ਜੀ ਨੇ ਵੀ ਕਿਹਾ ਰਾਮਾ ਪਾਈਪ ਸਟੋਰ ਦਾ ਗੋਪਾਲ ਜੀ ਦਾ ਸਾਡੇ ਡਿਸਟ੍ਰੀਬਿਊਟਰ ਵੀ ਬੈਠੇ ਆ ਕੰਪਨੀ ਵੀ 4-5 ਵਾਰੀ ਕਹਿ ਗਈ ਹੈ ਸਰ ਤਾਂ ਕੋਈ ਅਗਰ ਕੋਈ ਕਹਿ ਰਿਹਾ ਤਾਂ ਉਹਦਾ ਮਤਲਬ ਕੋਈ ਨਾ ਕੋਈ ਕਾਰਨ ਹੈ ਕੋਈ ਸਿਸਟਮ ਹੈ ਤਾਂ ਹੀ ਆਪਾਂ ਇਹ ਗੋਪਾਲ ਜੀ ਦਾ ਨਾਮ ਬਾਰੇ ਵੀ ਲਈ ਜਾਂਦੇ ਹਾਂ ਗੋਪਾਲ ਜੀ ਪਲੀਜ਼ ਤੁਸੀਂ ਹੁਣ ਬੋਲ 2-4 ਮਿੰਟ ਤੁਹਾਡੇ ਫੋਨ ਬਹੁਤ ਆਈ ਜਾਂਦੇ ਆ ਸਾਡਾ ਗਲਾ ਸੁੱਕ ਗਿਆ ਗੋਪਾਲ ਜੀ ਰਿਐਲਿਟੀ ਇਹ ਹੈ ਜੀ ਇਹਨਾਂ ਦੇ ਜਿੰਨੇ ਵੀ ਪਲੰਬਰਸ ਨੇ ਨਾ ਜੀ ਇਹਨਾਂ ਦੇ ਸਹਿਯੋਗ ਵਿੱਚ ਆਪਾਂ ਨੂੰ ਕੋਈ ਕਮੀ ਵੈਰੀ ਗੁੱਡ ਲੇਕਿਨ ਕੰਫਰ ਕੇ ਜਿਹੜੀ ਆਪਾਂ ਗੱਲਾਂ ਕੀਤੀਆਂ ਨੇ ਨਾ ਜੀ ABCD ਕੋਈ ਵੇਚ ਰਿਹਾ ਜਾਂ ਕਿਸੇ ਤਰ੍ਹਾਂ ਦਾ ਕੁਝ ਕਰ ਰਿਹਾ ਸਾਰੀ ਪ੍ਰੋਬਲਮ ਉਹਦੇ ਚ ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਹੈ ਬਿਲਕੁਲ ਬਿਲਕੁਲ ਮੈਂ ਪਿੱਛੇ ਕਸਟਮਰ ਨੂੰ ਸਵਾਲ ਦਿੱਤਾ ਮੇਰੇ ਕੋਲ ਕਿਸੇ ਪਿੰਡ ਦਾ ਸੀ ਉਹਨੂੰ ਉਹਨੇ 3-4 ਦੁਕਾਨਦਾਰਾਂ ਤੋਂ ਪੁੱਛਿਆ ਵੀ ਕਿਹਨੂੰ ਲੱਗਦਾ ਫਰਾਈ ਜੀਲਰ ਕੋਲ ਹੈ ਕਿਸੇ ਨੇ ਨਹੀਂ ਦੱਸਿਆ ਹਾਲਾਂਕਿ ਸਾਡਾ ਨੇਚਰ ਨਹੀਂ ਹੈਗਾ ਇਸ ਤਰ੍ਹਾਂ ਦਾ ਸਾਨੂੰ ਕੋਈ ਪੁੱਛਦਾ ਹੈ ਜੀ ਫਲਾਣਾ ਕਿਹਦੇ ਕੋਲ ਹੈ ਕਹਿੰਦੇ ਨੇ ਜੀ ਉਹ ਅਥਰਾਈਜ਼ ਡੀਲਰ ਹਾਂ ਅਥਰਾਈਜ਼ ਡੀਲਰ ਉਹ ਹੈ ਤੇ ਉਹ ਬੰਦੇ ਨੇ ਆ ਕੇ ਸਮਾਨ ਤਾਂ ਮੇਰੇ ਕੋਲ ਕਾ ਪਰਚੀ ਆਉਂਦੇ ਨੇ ਕੁਝ ਨਹੀਂ ਪੁੱਛਿਆ ਦੁਕਾਨਦਾਰਾਂ ਨੂੰ ਤੇ ਉਹ ਬੰਦਾ ਨਾ ਥੋੜੇ ਜਿਹੇ ਸਾਈਡ ਤੋਂ ਆਇਆ ਸੀ ਉਹ ਬੰਦੇ ਨੇ ਇਹਦਾ ਕੁਝ ਵੀ ਨਹੀਂ ਕਿਹਾ ਆ ਕੇ ਪਰਚੀ ਦਿੱਤੀ ਕਹਿੰਦਾ ਭਾਜੀ ਇਹ ਅਥਰਾਈਜ਼ ਡੀਲਰ ਤੁਸੀਂ ਹੋ
ਪਰਚੀ ਪਕੜਾ ਦਿੱਤੀ ਕਹਿੰਦਾ ਸਮਾਨ ਕਰ ਉਹ ਬੈਠਾ ਰਿਹਾ ਕਹਿੰਦੇ ਮੈਨੂੰ ਚਾਹੀਦੇ ਬੂਟ ਚਾਹੀਦੇ ਪੀ ਲਓ ਫਿਰ ਉਹਨੇ ਬੰਦੇ ਨੇ ਗੱਲ ਦੱਸੀ ਕਹਿੰਦੇ ਕਮਾਲ ਹੋ ਗਿਆ ਕਹਿੰਦੇ ਦੇਖੋ ਜੀ ਨੀਚੇ ਹੈਗਾ ਕਿਸੇ ਬੰਦੇ ਦਾ ਮੈਂ ਕਿਹਾ ਸਮਾਨ ਹੈਗਾ ਸਾਨੂੰ ਕੋਈ ਪੁੱਛਦਾ ਹੈ ਜੀ ਉਹ ਕੰਪਨੀ ਕਹਿੰਦੇ ਹੁਣ ਅਸੀਂ ਆਪ ਕਹਿੰਦੇ ਨੇ ਚਲਾਏ ਹੁੰਦੇ ਸਾਨੂੰ ਕੋਈ ਉਹਦੇ ਉਹਦਾ ਕਾਰਨ ਹੈ ਕਿਸੇ ਦਾ ਤੁਸੀਂ ਕਸਟਮਰ ਨਹੀਂ ਲੈ ਸਕਦੇ ਜਿਹਨੇ ਜਿਹੜੀ ਚੀਜ਼ ਲੈਣੀ ਉਹ ਲੈਣੀ ਪੈਣੀ ਹੈ ਰਹਿ ਗਈ ਮਤਲਬ ਕਿ ਆਈਟਮ ਦੀ ਗੱਲ ਕਿ ਆਪਾਂ ਉਹਨੇ ਵਰਡ ਨਹੀਂ ਯੂਜ਼ ਕਰ ਸਕਦੇ ਵੀ ਸਾਡੇ ਕੋਲ ਉਹ ਆਪਣੇ ਕੋਲ ਫਿਨੋਲ ਐਕਸ ਤਾਂ ਮੈਨੂੰ ਫਿਨੋਲ ਐਕਸ ਹੀ ਹੈ ਬਿਲਕੁਲ ਇਹ ਵੀ ਸਿਟੀ ਕੋਈ ਆਈਟਮ ਨਹੀਂ ਰੱਖਦੇ ਨਹੀਂ ਐਮ ਐਕਸ ਕਰਕੇ ਰੱਖਦਾ ਇਹ ਨਹੀਂ ਹੈਗਾ ਸਾਡੇ ਕੋਲ ਤੁਸੀਂ ਕੋਈ ਮਤਲਬ ਨਹੀਂ ਰੱਖਦਾ ਕਦੇ ਨਹੀਂ ਕਰਦੇ ਕਦੇ ਨਹੀਂ ਕਹਿੰਦੇ ਕਿਸੇ ਬੰਦੇ ਨੂੰ ਯਾਰ ਮੈਂ ਤੁਹਾਨੂੰ ਭੇਜਿਆ ਤੂੰ ਲਾ ਦੀਆਂ ਸਾਰਾ ਕੋਈ ਸਿਸਟਮ ਨਹੀਂ ਹੈਗਾ ਕੋਈ ਪ੍ਰੋਬਲਮ ਨਹੀਂ ਗੱਲ तो हेलो दोस्तों, तो अभी हम लोग की पार्टी फिनिश हो चुकी है, तो हम लोग अभी खाना खा रहे हैं, तो खाना खा के फिर अपने अपने घर को जाएंगे। तो दोस्तों कैसा लगा वीडियो आप ज़रूर बताना कमेंट करके। वीडियो थोड़ा लंबा था तो जानकारी भी काफ़ी थी, तो काफ़ी दिनों के बाद मीटिंग हुई है। तो दोस्तों बहुत ही अच्छी पाइप है फिरोलेक्स, तो आप लोग ज़रूर लगाओ और ज़रूर इसका एक बार लगा के देखो, तो बहुत ही बढ़िया पाइप फिटिंग्स है। तो तब तक के लिए बाय बाय, नमस्कार, सत श्री अकाल। तो अभी हम लोग खाना खाने के लिए जा रहे हैं, तो बाकी कुछ भाई मेरे खाना खा रहे हैं, तो मैं भी अभी खाना खाने के लिए जा रहा हूँ। तो दोस्तों तब तक आप लोग वीडियो को एंजॉय करो और देखो, तो बाय बाय।